ਗੁਰਨਾਮ ਸਿੰਘ ਵੈਲਕਮ ਟੂ ਦ ਵਨ ਸ਼ੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਆ ਵੀ ਅਸੀਂ ਇੱਕ ਵਾਰ ਫੇਰ ਕੁਝ ਮਹੀਨਿਆਂ ਬਾਅਦ ਮੀਡੀਆ ਤੋਂ ਅਸੀਂ ਛੁੱਟੀ ਲਈ ਸੀਗੀ ਔਰ ਇਸ ਦੇ ਨਾਲ ਹੀ ਅੱਜ ਇੱਕ ਨਵਾਂ ਵਨ ਸ਼ੋ ਜਿੱਥੇ ਅਸੀਂ ਇੱਕ ਨਵਾਂ ਸੀਰੀਜ਼ ਮਨਜੀਤ ਉੱਥੇ ਅਸੀਂ ਇੱਕ ਨਵੇਂ ਪਲੇਟਫਾਰਮ ਤੇ ਪੰਜਾਬ ਬ੍ਰੌਡਕਾਸਟਿੰਗ ਚੈਨਲ ਜਿਹੜੀ ਕਿ ਬਹੁਤ ਹੀ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੀਂ ਚੈਨਲ ਆ। ਸੋ ਸਾਡੀ ਆਸ ਆ ਵੀ ਸਾਡੇ ਸਰੋਤੇ ਪੁਰਾਣੇ ਵੀ ਜੁੜਨਗੇ ਤਾਂ ਨਵੇਂ ਵੀ ਜੁੜਨਗੇ ਤੇ ਸਾਡੀ ਕੋਸ਼ਿਸ਼ ਹੋਊਗੀ ਵੀ ਹਰ ਹਫਤੇ ਇਸੇ ਟਾਈਮ ਐਤਵਾਰ ਸੰਡੇ ਈਵਨਿੰਗ 8 ਵਜੇ ਤੋਂ ਲੈ ਕੇ 9 ਵਜੇ ਲਾਈਵ ਅਸੀਂ ਵਨ ਸ਼ੋ ਪ੍ਰਸਾਰਿਤ ਕਰਾਂਗੇ ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਹੋਵੇਗੀ ਵੀ ਸਿੱਖ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਪੰਜਾਬੀ ਕਮਿਊਨਿਟੀ ਜਾਂ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਜੋ ਸੋਸ਼ਲ ਇਸ਼ੂਜ਼ ਜਿਸ ਦੇ ਵਿੱਚ ਬਹੁਤ ਜ਼ਿਆਦੀਆਂ ਗੱਲਾਂ ਆਉਂਦੀਆਂ ਨੇ ਬੱਚਿਆਂ ਦੇ ਇਸ਼ੂਜ਼ ਪਰਿਵਾਰਾਂ ਦੇ ਵਿੱਚ ਬਜ਼ੁਰਗਾਂ ਦੇ ਸਮਾਜ ਦੇ ਵਿੱਚ ਅਨੇਕਾਂ ਹੀ ਹੈ ਨਵੇਂ ਦੇ ਨਵੇਂ ਅਸੀਂ ਕੋਸ਼ਿਸ਼ ਕਰਨੀ ਆ ਵੀ ਜਿੱਥੇ ਅਸੀਂ ਇਸ਼ੂਜ਼ ਤੇ ਫੋਕਸ ਕਰੂੰਗੇ ਸਮਾਜ ਦੇ ਵਿੱਚ ਕੁਰੀਤੀਆਂ ਉੱਥੇ ਅਸੀਂ ਹੱਲ ਵੱਲ ਵੀ ਜ਼ਰੂਰ ਧਿਆਨ ਕਰਾਂਗੇ ਮਨਜੀਤ। ਹਾਂ ਬਿਲਕੁਲ ਕਿਉਂਕਿ ਮਨਜੀਤ ਕ੍ਰਿਟੀਸਾਈਜ਼ ਕਰਨਾ ਸੌਖਾ ਆ ਜਿੱਦਾਂ ਕਹਿੰਦੇ ਕੋਈ ਚੀਜ਼ ਨੂੰ ਢਾਉਣਾ ਸੌਖਾ ਆ ਬਣਾਉਣਾ ਬਹੁਤ ਔਖਾ ਔਰ ਜਿਹੜਾ ਰਿਸਪੌਂਸਿਬਲ ਜ਼ਿੰਮੇਵਾਰ ਸਿੱਖ ਮੀਡੀਆ ਹੋਵੇ ਉਹਦੀ ਹਮੇਸ਼ਾ ਇਹੀ ਆਸ ਹੁੰਦੀ ਆ ਵੀ ਸਿੱਖ ਕੌਮ ਜਾਂ ਸਾਡੀ ਕਮਿਊਨਿਟੀ ਇਹ ਚੜ੍ਹਦੀ ਕਲਾ ਦੇ ਵਿੱਚ ਹੋਵੇ। ਕਈ ਵਾਰੀ ਕਿਹਾ ਜਾਂਦਾ ਮਨਜੀਤ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਡਿਵੀਜ਼ਨਸ ਆ ਵੀ ਡਿਵਾਈਡਡ ਔਨ ਸੋ ਮੈਨੀ ਇਸ਼ੂਜ਼ ਤਾਂ ਤੁਸੀਂ ਮੰਨ ਲਓ ਜਦੋਂ ਅਸੀਂ ਡਿਵਾਈਡਡ ਹੋ ਜਾਈਏ ਜਿਹੜੇ ਨਾ ਸਾਡੇ ਕਾਮਨ ਇਸ਼ੂਜ਼ ਆ ਉਹ ਵੀ ਫਿਰ ਪਿੱਛੇ ਰਹਿ ਜਾਂਦੇ ਭੁੱਲ ਜਾਂਦੇ ਸਾਨੂੰ। ਸੋ ਇੱਕ ਜਿਹੜਾ ਇਸ਼ੂ ਮੇਰਾ ਖਿਆਲ ਕੋਈ ਵੀ ਖਾਸ ਕਰਕੇ ਪਰਿਵਾਰ ਵਾਲਾ ਬੱਚਿਆਂ ਵਾਲੇ ਉਹ ਹੈਗਾ ਬੱਚਿਆਂ ਦੀ ਸੇਫਟੀ ਤੇ ਆਪ ਜੀ ਨੂੰ ਪਤਾ ਅੱਜ ਕੱਲ ਸੋਸ਼ਲ ਮੀਡੀਆ ਕਰਕੇ ਵੀ ਉੱਦਾਂ ਵੈਸੇ ਵੀ ਕਿਉਂਕਿ ਬੱਚਿਆਂ ਨੂੰ ਹੁਣ ਜ਼ਿਆਦਾ ਫਰੀडम ਮਿਲਦਾ ਜਿੱਦਾਂ ਤੁਸੀਂ ਕਹਿ ਸਕਦੇ ਪੰਜਾਬ ਤੋਂ ਕਿੰਨੇ ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਆ ਤੇ ਸਕੂਲਾਂ ਦੇ ਵਿੱਚ ਵੀ ਇੱਕ ਸਾਨੂੰ ਤਾਂ ਮੈਨੂੰ ਚੇਤਾ ਜਦੋਂ ਸਾਡੇ ਬਚਪਨ 'ਚ ਨਾ ਸਾਨੂੰ ਤਾਂ 18 ਸਾਲ ਤੱਕ ਵੀ ਸਾਨੂੰ ਕਦੇ ਬਾਹਰ ਹੀ ਨਹੀਂ ਜਾਣ ਦਿੰਦੇ ਸੀਗੇ ਜੇ ਕਦੇ ਲੇਟ ਆ ਗਏ ਤਾਂ ਕੁੱਟ ਪੈਣੀ ਵੀ ਤੂੰ ਕਿੱਥੋਂ ਆਏ ਆ। ਹੁਣ ਤਾਂ ਕੁੱਤੇ ਵੀ ਕਹਿੰਦੇ ਪਾਪਾ ਕਹਿੰਦਾ ਸੌਂ ਗਏ ਤੁਸੀਂ ਕੀ ਕਰਨਾ ਜ਼ਮਾਨਾ ਐਸਾ ਸੀ ਉਦੋਂ ਹੈ ਨਾ ਸਾਡਾ ਹੈ ਨਾ ਭਾਈਚਾਰਕ ਜਿੱਦਾਂ ਐਕਸਟੈਂਡਡ ਫੈਮਿਲੀ ਹੁੰਦੀ ਸੀ ਇੱਕ ਦੂਜੇ ਤੇ ਨਿਗਾਹ ਹੁੰਦੀ ਸੀ ਪ੍ਰੋਟੈਕਸ਼ਨ ਹੁੰਦਾ ਸੀ। ਚਲੋ ਉਸ ਸਮੇਂ ਨਾ ਇਹ ਚੀਜ਼ਾਂ ਬਦਲਦੀਆਂ ਰਹਿੰਦੀਆਂ। ਅੱਜ ਕੱਲ ਬੱਚੇ ਵੀ ਟਰੈਵਲ ਕਰਦੇ ਆ ਓਪਨ ਸਿਸਟਮ ਆ ਤਾਂ ਸੋਸ਼ਲ ਮੀਡੀਆ ਵੀ ਹੈ ਨਹੀਂ ਸੀ ਮੋਬਾਈਲ ਫੋਨ ਹੈ ਨਹੀਂ ਸੀਗੇ ਸਾਡੇ ਕੋਲ ਤਾਂ ਇੱਕ ਛੋਟਾ ਜਿਹਾ ਟੀਵੀ ਹੁੰਦਾ ਸੀ ਬਲੈਕ ਐਂਡ ਵਾਈਟ ਨਹੀਂ ਸਾਰੀ ਫੈਮਿਲੀ ਦੇ ਵਿੱਚ ਤੇ ਉਹ ਵੀ ਲੜ ਕੇ ਪ੍ਰੋਗਰਾਮ ਦੇਖਣੇ ਪਰ ਹੁਣ ਤਾਂ ਹਰੇਕ ਦੇ ਬੈਡਰੂਮ ਦੇ ਵਿੱਚ ਕੱਲੇ ਰੂਮਾਂ 'ਚ ਕੰਪਿਊਟਰ ਆ ਹਰੇਕ ਕੋਲ ਮੋਬਾਈਲ ਫੋਨ ਆ। ਸੋ ਜਿੱਥੇ ਇਹ ਸਹੂਲਤਾਂ ਸਾਨੂੰ ਬਹੁਤ ਮਿਲੀਆਂ ਇਹਦੇ ਨਾਲ ਸਾਡੇ ਲਈ ਚੈਲੰਜਸ ਬਹੁਤ ਆ। ਤਾਂ ਦ ਇਸ਼ੂਜ਼ that we're going to be talking about today is child sexual grooming। ਬੜਾ ਔਖਾ ਇਸ਼ੂ ਆ ਗੱਲ ਕਰਨੀ ਔਖੀ ਹੈ। ਇਹ ਜਿਹੜੇ ਲਫ਼ਜ਼ ਵੀ ਹੈ ਨਹੀਂ ਅਸੀਂ ਅੰਗਰੇਜ਼ੀ ਦੇ ਵਿੱਚ ਕਹਿ ਦਿੱਤਾ ਕਿਉਂਕਿ ਸਾਡੇ ਸਮਾਜ ਦੇ ਵਿੱਚ ਇਹਨਾਂ ਦੇ ਇਹ ਗੱਲਾਂ ਬਾਰੇ ਕਹਿੰਦੇ ਪਰਦੇ ਵਾਲੀਆਂ ਗੱਲਾਂ ਪਰਦਾ ਪਾ ਲਓ ਪਰ ਜਦੋਂ ਤੁਸੀਂ ਨਾ ਕਿਸੇ ਚੀਜ਼ ਤੇ ਪਰਦਾ ਪਾ ਦਿੰਦੇ ਆ ਤਾਂ ਫਿਰ ਤੁਸੀਂ ਸਾਇਲੈਂਸ ਨਜਿੱਠ ਨਹੀਂ ਸਕਦੇ ਇਦਾਂ ਦੀਆਂ ਗੱਲਾਂ ਨਹੀਂ ਨਜਿੱਠ ਵੀ ਨਹੀਂ ਸਕਦੇ ਤਾਂ ਤੁਸੀਂ ਉਹਨੂੰ ਸਾਇਲੈਂਸ ਕਰ ਦਿੰਦੇ ਆ। ਬਿਲਕੁਲ ਤੇ ਇੱਕ ਕਹਾਵਤ ਹੈ ਇੰਗਲਿਸ਼ ਦੇ ਵਿੱਚ ਕਹਿੰਦੇ ਇੱਕ ਚੁੱਪ ਧਾਰ ਦਿੰਦੇ ਇੱਕ ਕਹਾਵਤ ਆ ਸਫਰਿੰਗ ਇਨ ਸਾਇਲੈਂਸ। ਫਿਰ ਸਾਡੇ ਬੱਚੇ ਵੀ ਸਫਰ ਕਰਦੇ ਆ ਤੇ ਸਾਡੀਆਂ ਔਰਤਾਂ ਵੀ ਬਜ਼ੁਰਗ ਵੀ ਕੋਈ ਵੀ ਹੋ ਸਕਦਾ। ਜੇ ਆਪਾਂ ਨਾ ਸੈਕਸ਼ੂਅਲ ਗਰੂਮਿੰਗ ਦਾ ਇਸ਼ੂ ਤੁਸੀਂ ਯਕੀਨ ਕਰੋ 1980s ਤੋਂ ਪਹਿਲਾਂ ਇਹਦੇ ਬਾਰੇ ਕੋਈ ਗੱਲਬਾਤ ਹੀ ਹੈ ਨਹੀਂ ਸੀਗੀ ਜਿਵੇਂ ਇਦਾਂ ਲੱਗਦਾ ਸੀ ਵੀ ਇਹ ਕੋਈ ਇਸ਼ੂ ਹੀ ਹੈ ਨਹੀਂ। ਬਿਲਕੁਲ ਮੇਰਾ ਖਿਆਲ ਇਤਿਹਾਸ ਜੇ ਤੁਸੀਂ ਲੰਮਾ ਇਤਿਹਾਸ ਲਿਜਾਓ ਤਾਂ ਚਾਈਲਡ ਅਬਿਊਜ਼ ਇਦਾਂ ਦੇ ਇਸ਼ੂਜ਼ ਇਹ ਤਾਂ ਬਹੁਤ ਸਦੀਆਂ ਦੇ ਚੱਲਦੇ ਆ ਪਰ 1980s ਦੇ ਵਿੱਚ ਇਸ ਕੰਟਰੀ ਦੇ ਵਿੱਚ ਉਦੋਂ ਮੈਂ ਆਪ ਖੁਦ 80s ਦੇ ਵਿੱਚ ਸੋਸ਼ਲ ਵਰਕ ਦੇ ਵਿੱਚ ਕੰਮ ਕਰਦਾ ਸੀ। ਮੈਨੂੰ ਚੇਤਾ ਉਦੋਂ ਰਿਚੁਅਲ ਅਬਿਊਜ਼ ਕੁਝ ਜਿਹੜੇ ਸਕੂਲਸ ਹੈਗੇ ਆ ਉਹਨਾਂ ਦੇ ਵਿੱਚੋਂ ਇੱਕ ਆਈ ਸੀ ਪਰ ਉਦੋਂ ਵੀ ਕਾਫੀ ਕਵਰ ਅਪ ਹੁੰਦੀ ਸੀਗੀ ਚਰਚ ਤੋਂ ਵੀ ਸੀ ਜਾਂ ਈਵਨ ਐਮਪੀ ਦੀ ਤੇ ਕਲੀਵਲੈਂਡ ਦੇ ਵਿੱਚ ਕੇਸ ਸੀਗਾ ਉੱਥੇ ਉਹਨਾਂ ਦਾ ਐਮਪੀ ਜਿਹੜਾ ਸੀ ਹੀ ਵਾਸ ਇਨਵੋਲਵਡ ਤੇ ਲੇਟ 90s ਦੇ ਵਿੱਚ ਫਿਰ ਸ਼ੈਫੀਲਡ ਦੇ ਵਿੱਚ ਸੈਕਸ਼ੂਅਲ ਐਕਸਪਲੋਇਟੇਸ਼ਨ ਇੱਕ ਅਗਸਟਾ ਇਨਵੈਸਟੀਗੇਸ਼ਨ ਆਇਆ ਸੀਗਾ ਜਿੱਥੇ ਯੰਗ ਵੂਮਨ ਮੋਸਟਲੀ ਵਾਈਟ ਵੂਮਨ ਸੀ ਸ਼ੈਫੀਲਡ ਦੇ ਵਿੱਚ ਹੋਇਆ ਪਰ 2010 ਤੋਂ ਬਾਅਦ ਇਹ ਇਸ਼ੂ ਕਾਫੀ ਮੇਨ ਸਟ੍ਰੀਮ ਦੇ ਵਿੱਚ ਆ ਗਿਆ ਸੀ ਆਲ ਲਿੰਕਡ ਟੂ ਜਿਹਨੂੰ ਕਿਹਾ ਜਾਂਦਾ ਮੁਸਲਿਮ ਔਰ ਪਾਕਿਸਤਾਨੀ ਗਰੂਮਿੰਗ ਗੈਂਗਸ। ਇਹਦੇ ਬਾਰੇ ਆਪਾਂ ਗੱਲ ਕਰੂੰਗੇ ਕਿਉਂਕਿ
ਪਹਿਲਾਂ ਤਾਂ ਮੀਡੀਆ ਦੇ ਵਿੱਚ ਇਹ ਹੁੰਦਾ ਸੀ ਵੀ ਏਸ਼ੀਅਨ ਗਰੂਮਿੰਗ ਗੈਂਗਸ, ਇਦਾਂ ਨਹੀਂ ਪਤਾ ਲੱਗਦਾ ਸੀ ਕੌਣ ਆ। ਇਹਦੇ ਚੋਂ ਕਈ ਫਿਰ ਜਿੱਦਾਂ ਸਿੱਖ ਇਤਰਾਜ਼ ਕਰਦੇ ਆ ਵੀ ਤੁਸੀਂ ਏਸ਼ੀਅਨ ਸਾਰਿਆਂ ਨੂੰ ਲਪੇਟ ਲਿਆ ਜੀ, ਇੱਕ ਰੱਸੇ ਜਿੱਦਾਂ। ਤੇ ਫਿਰ ਰੋਦਰਮ ਦੇ ਵਿੱਚ 2014 ਦੇ ਵਿੱਚ ਬਹੁਤ ਵੱਡੀ ਇੱਕ ਸਕੈਂਡਲ ਆਈ ਸੀ ਜਿਹਦੇ ਵਿੱਚ ਕਹਿੰਦੇ hundreds of ਬੱਚੀਆਂ ਜਿਹੜੀਆਂ ਸੀ ਉਹ ਗਰੂਮ ਹੋਈਆਂ ਸੀਗੀਆਂ by the so called grooming gangs, ਜਿਹਨਾਂ ਮੈਂ ਕਿਹਾ ਵੀ ਉਦੋਂ ਏਸ਼ੀਅਨ ਗਰੂਮਿੰਗ ਗੈਂਗਸ ਕਿਹਾ ਜਾਂਦਾ ਸੀ, more recently ਪਾਕਿਸਤਾਨੀ ਗਰੂਮਿੰਗ ਗੈਂਗਸ ਕਿਹਾ ਜਾਂਦਾ। ਤੇ ਬਹੁਤ ਰੀਸੈਂਟਲੀ ਜਿਹੜੀ ਇੱਥੇ ਦੀ ਹਨ ਮੌਜੂਦਾ ਸਰਕਾਰ ਆ ਯੂਕੇ ਦੇ ਵਿੱਚ, ਰਿਸ਼ੀ ਸੁਨਕ ਪ੍ਰਾਈਮ ਮਿਨਿਸਟਰ, ਇਹਨਾਂ ਨੇ 2 ਅਪ੍ਰੈਲ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੈਸ ਅਨਾਉਂਸਮੈਂਟ ਕੀਤੀ ਸੀਗੀ ਵੀ ਇਹਨਾਂ ਨੇ ਕੀ ਕਰਨਾ, ਇਹਦੇ ਬਾਰੇ ਇਹਨਾਂ ਨੇ ਪਾਲਿਸੀ ਕੀ ਬਣਾਉਣੀ। ਐਂਡ ਇਨਫੈਕਟ ਰਿਸ਼ੀ ਸੁਨਕ ਉਹ ਕਹਿ ਰਿਹਾ, ਕਹਿੰਦਾ the safety of women and girls is paramount. For too long, political correctness has stopped us from weeding out vile criminals who prey on children and young women. We will stop at nothing to stamp out these dangerous gangs. ਇਹ ਉਹਨਾਂ ਦੇ ਲਫ਼ਜ਼ ਸੀ ਪ੍ਰਾਈਮ ਮਿਨਿਸਟਰ ਦੇ। ਸੋ ਉਹਨਾਂ ਨੇ ਐਲਾਨ ਕੀਤਾ ਸੀ ਵੀ 4 ਪਾਲਿਸੀਜ਼ ਇਹਨਾਂ ਨੇ ਲਿਆਂਦੀਆਂ। ਇੱਕ ਇਹਨਾਂ ਨੇ ਨੈਸ਼ਨਲ ਗਰੂਮਿੰਗ ਗੈਂਗਸ ਟਾਸਕ ਫੋਰਸ ਇਹਨਾਂ ਨੇ ਕਾਇਮ ਕਰਨੀ ਆ, ਜਿੱਦਾਂ ਹੋਰ ਕਿਤੇ ਜਿੱਦਾਂ ਹੁਣ ਟੈਰਰਿਜ਼ਮ ਦੀ ਟਾਸਕ ਫੋਰਸ ਹੁੰਦੀ ਆ, and ਉਹਦੇ ਵਿੱਚ ਸਪੈਸ਼ਲਿਸਟ ਆਫਿਸਰ ਕੰਮ ਕਰੂਗੇ and they will work with local forces so that intelligence ਇਹਦੇ ਨਾਲ ਡੇਟਾ ਵੀ ਇਕੱਠਾ ਕਰੂਗਾ। ਇਹ ਦੂਜਾ ਸੀ। ਜਿਹੜਾ ਤੀਜਾ ਸੀ ਵੀ ਉਹਨਾਂ ਨੇ ਜਿੱਥੇ ਇਹ ਕੇਸਿਸ ਰਿਕਾਰਡ ਕਰਨੇ ਆ ਤਾਂ ਉੱਥੇ ਐਥਨਿਸਿਟੀ ਵੀ ਰਿਕਾਰਡ ਕਰਨੀ ਆ, ਕਿਉਂਕਿ ਜਿੱਦਾਂ ਮੈਂ ਕੱਲ ਕਹੀ ਆ ਵੀ ਜਿਹੜੀ ਮੀਡੀਆ ਦੇ ਵਿੱਚ ਜਿਆਦਾ ਇਹ ਅਫਵਾਹ ਕਹਿ ਦੋ ਵੀ ਕਾਫੀ ਚਰਚਾ ਪਾਕਿਸਤਾਨੀ ਜਾਂ ਮੁਸਲਿਮ ਇਹਦੇ ਵਿੱਚ ਜ਼ਿਆਦਾ ਹਿੱਸਾ ਲੈਂਦੇ ਆ। ਸੋ ਸਰਕਾਰ ਨੇ ਕਿਹਾ ਵੀ ਅਸੀਂ ਹੁਣ ਦੇਖੂਗੇ ਵੀ ਕਿਹੜੀ ਕਮਿਊਨਿਟੀ ਦੇ ਵਿੱਚੋਂ ਜ਼ਿਆਦਾ ਰੈਪਰੈਜ਼ੈਂਟੇਸ਼ਨ ਹੈਗੀ ਆ। ਤਾਂ ਚੌਥਾ ਸੀ ਉਹਨਾਂ ਨੇ ਕਿਹਾ ਵੀ ਜਿਹੜੇ ਸੋਸ਼ਲ ਵਰਕਰ, ਕਿਉਂਕਿ ਇੱਕ ਵੀ ਦੋਸ਼ ਲਾਇਆ ਸੀ ਵੀ ਸੋਸ਼ਲ ਵਰਕਰ ਆਪ ਖੁਦ ਨਹੀਂ ਇਸ ਚੀਜ਼ ਨੂੰ ਅੱਗੇ ਲਿਆਉਂਦੇ ਸੀ, ਤਾਂ ਉਹਨਾਂ ਨੇ ਕਿਹਾ ਸੀ ਵੀ ਇਸ ਕਰਕੇ ਵੀ ਉਹ ਸ਼ਾਇਦ ਡਰਦੇ ਸੀ ਵੀ ਜੇ ਅਸੀਂ ਸਾਨੂੰ ਰੇਸਿਸਟ ਨਾ ਕਹਿਣ ਵੀ ਇੱਥੇ ਕਲਚਰਲ ਇਸ਼ੂਜ਼ ਦੇ ਵਿੱਚ ਆ ਜਾਂਦਾ। ਸੋ ਉਹਨਾਂ ਨੇ ਇੱਕ ਹੋਰ ਅਫੈਂਸ ਲਿਆਉਣੀ ਆ ਵੀ ਜਿਹੜੇ ਜੇ ਤੁਸੀਂ ਨਹੀਂ ਰਿਪੋਰਟ ਕਰਦੇ ਜਿਹੜੇ ਆਫਿਸਰਸ ਹੈਗੇ ਆ ਐਂਡ ਵੋਲੰਟੀਅਰਸ ਵੀ, ਨਾਟ ਜਸਟ ਪੇਡ ਸਟਾਫ, ਵੋਲੰਟੀਅਰਸ ਵੀ, ਕਿਉਂਕਿ ਆਪਾਂ ਹੋਰ ਵੀ ਜਿੱਦਾਂ ਕਮਿਊਨਿਟੀ ਦੇ ਵਿੱਚ ਵੀ ਗੱਲ ਕਰ ਸਕਦੇ ਹਾਂ। ਐਂਡ ਦੇयर ਵਿਲ ਬੀ ਅ ਕ੍ਰਿਮੀਨਲ ਅਫੈਂਸ ਆਫ ਨਾਨ ਡਿਸਕਲੋਜ਼ਰ। ਸੋ ਇਹਦੇ ਨਾਲ ਕੰਟਰੋਵਰਸੀ ਵੀ ਕਾਫੀ ਹੈਗੀ ਆ। ਜਿਹੜੀ ਹੋਮ ਸੈਕਟਰੀ ਸੁਵੇਲਾ ਬ੍ਰੇਵਮਨ, ਆਪਾਂ ਕਲਿੱਪ ਵੀ ਦਿਖਾਉਂਗੇ ਦੋ ਕਮੈਂਟਾਂ 'ਚ, ਉਹਨਾਂ ਨੇ ਕਾਫੀ ਕੰਟਰੋਵਰਸ਼ੀਅਲ ਗੱਲਾਂ ਕਹੀਆਂ ਜਿਸ ਕਰਕੇ ਮੁਸਲਿਮ ਕਮਿਊਨਿਟੀ ਨੇ ਬਹੁਤ ਇਤਰਾਜ਼ ਕੀਤਾ। ਤੇ ਹੋਰਨਾਂ ਨੇ ਵੀ ਕਿਹਾ ਵੀ ਇਹ ਉਹਨਾਂ ਨੇ ਜਿਹੜੀਆਂ ਕਹੀਆਂ, ਉਹ ਕਹਿੰਦੀ the protection of children is a collective effort. Every adult must be supported to call out child sexual abuse without fear. ਇਹ ਚੰਗੀ ਗੱਲ ਆ, ਪਰ ਉਹਨਾਂ ਨੇ ਨਾਲ ਹੀ ਇਹ ਕਹਿਤਾ ਸੀ to say the overwhelming majority of perpetrators in towns such as Rotherham, Telford and Rochdale were British Pakistanis and that their victims were white girls is not to say that most British Pakistanis are perpetrators of sexual abuse. But she said that we have to recognize there's a particular problem within that community. That was her words. And casually accusing me of racism and speaking plain truths distorts the meaning of the term and does a great disservice. ਤੇ ਇਹਦੇ ਨਾਲ ਜਿਹੜੇ ਆਬਵੀਅਸਲੀ ਜਿਹੜੀ ਮੁਸਲਿਮ ਕਮਿਊਨਿਟੀ ਆ ਉਹਨਾਂ ਨੇ ਇਤਰਾਜ਼ ਕੀਤਾ ਤੇ ਉਹਨਾਂ ਨੇ ਕਿਹਾ ਵੀ ਇਹ ਜੋ ਉਹਨਾਂ ਨੇ ਕਿਹਾ ਫੈਕਚੁਅਲੀ ਇਨਕਰੈਕਟ ਹੈ ਕਿ given that group based child sexual exploitation offenders are mostly white males under 30. ਸੋ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇਹਦੀ ਕੁੱਲ ਗਿਣਤੀ ਦੇਖੋ ਤੇ ਇਹ ਅੰਗਰੇਜ਼ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਹੈ। ਤੇ ਮੁਸਲਿਮ ਕਾਉਂਸਲ ਆਫ ਗ੍ਰੇਟ ਬ੍ਰਿਟਨ ਨੇ ਕਿਹਾ they said to adhere to the facts of the matter rather than deploying deeply divisive, racially charged rhetoric that amplifies far-right narratives and demonizes the entire community. ਉਹ ਕਹਿੰਦੇ ਵੀ ਹੈ ਪ੍ਰੋਬਲਮ ਵੀ ਤੁਸੀਂ ਸਾਰੀ ਕਮਿਊਨਿਟੀ ਨੂੰ ਨਾ ਲੇਬਲ ਕਰੋ, ਇਹਦੇ ਨਾਲ ਜਿਹੜੇ ਰਾਈਟ ਵਿੰਗ ਫਾਸ਼ਿਸਟ ਜਾਂ ਇੱਥੇ ਨੈਸ਼ਨਲ ਫਰੰਟ ਹੈਗੀ ਰੇਸਿਸਟ, ਉਹ ਸਮਾਂ ਜ਼ਿਆਦਾ ਉਹਨਾਂ ਨੂੰ ਹੋਰ ਬਲ ਮਿਲਦਾ, ਹੌਸਲਾ ਮਿਲਦਾ। ਤੇ ਇਹਦੇ ਨਾਲ ਹੀ ਮੁਸਲਿਮ ਵੂਮਨਸ ਨੈਟਵਰਕ ਨੇ ਵੀ ਕਿਹਾ ਸੀ, ਕਹਿੰਦੀ ਮਿਸ ਬ੍ਰੇਵਮਨ's approach of demonizing an entire community and lending credibility to far-right narratives undermines the need to ensure that all victims of child sexual exploitation are protected and that all perpetrators brought to justice. So basically ਉਹ ਕਹਿ ਰਹੀ ਆ ਵੀ ਜੇ ਤੁਸੀਂ ਲੇਬਲ ਕਰਦੇ ਆ ਫਿਰ ਤੁਹਾਡੀ ਜਿਹੜੀ ਨਿਗਾਹ ਉਸ ਕਮਿਊਨਿਟੀ ਤੇ ਚਲ ਜਾਂਦੀ ਆ, ਤਾਂ ਹੋਰ ਜਿੱਥੇ ਕਮਿਊਨਿਟੀਆਂ ਦੇ ਵਿੱਚ ਜਾਂ ਹੋਰ ਸਪੇਸਿਸ ਦੇ ਵਿੱਚ
ਐਕਸਪਲੋਇਟੇਸ਼ਨ ਨੂੰ ਤੁਸੀਂ ਫਿਰ ਉਧਰ ਓਲਾ ਹੋ ਜਾਂਦੇ ਆ। ਸੋ ਆਪਣੇ ਕੋਲ ਛੋਟੀ ਜਿਹੀ ਕਲਿੱਪ ਆ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਗੈਸਟ ਨੂੰ ਵੀ ਇੰਟਰੋਡਿਊਸ ਕਰਾਂਗੇ ਐਂਡ ਵੀ ਗੈਟ ਔਨ ਵਿਦ ਦ ਸ਼ੋ। ਸੋ ਲੋ ਕਲਿੱਪ ਦੇਖਦੇ ਹਾਂ ਜੀ। Practice whereby vulnerable white English girls being pursued and raped and drugged and harmed by gangs of British Pakistani men. Practice whereby vulnerable white English girls. So this was just a short clip from the Home Secretary Suella Braverman, ਜਿਸ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਕਿਹਾ ਸੀ ਉਹਨਾਂ ਨੇ ਇਹਦੇ ਬਾਰੇ ਆਪਣੇ ਬਿਆਨ ਦਿੱਤੇ ਸੀ। ਸੋ ਇਸ਼ੂਜ਼ ਬਹੁਤ ਆ ਮਨਜੀਤ, ਤੇ ਅਸੀਂ ਇਸ ਹਫਤੇ ਵੀ ਇਸ ਤੇ ਫੋਕਸ ਕਰੂੰਗੇ, ਤਾਂ ਅਗਲੇ ਹਫਤੇ ਵੀ ਆਪਾਂ ਫੋਕਸ ਕਰਨੀ ਆ ਬਹੁਤਾ ਸਿੱਖ ਕਮਿਊਨਿਟੀ ਦੇ ਵਿੱਚ ਜੋ ਹੋ ਰਿਹਾ। ਸੋ ਡਿਲਾਈਟਡ ਟੂ ਵੈਲਕਮ ਭਾਈ ਮੋਹਨ ਸਿੰਘ ਜੀ ਫਰਮ ਦ ਸਿੱਖ ਅਵੇਅਰਨੈਸ ਸੁਸਾਇਟੀ। ਮੋਹਨ ਸਿੰਘ ਜੀ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਦੇ ਬਾਰੇ ਦੱਸਣ ਦੀ ਤਾਂ ਲੋੜ ਨਹੀਂ ਹੈ ਕਿ ਭਾਈ ਮੋਹਨ ਸਿੰਘ ਜੀ ਨੂੰ ਤਾਂ ਆਈ ਥਿੰਕ ਹੀ ਇਜ਼ ਬੀਨ ਵਰਕਿੰਗ ਇਨ ਦਿਸ ਫੀਲਡ ਫॉर 10 years, over 10 years? 97. Yeah, that's logic. And if there's anybody who knows something about this issue, then he's the one, and he's a community activist. ਤਾਂ ਮੈਂ ਇਹ ਵੀ ਕਹਿ ਦਵਾਂ he's a brave person, because ਇਹ ਜਿਹੜੀ ਸਪੇਸ ਆ, ਇਹ ਜਿਹੜੀ ਇਸ਼ੂ ਆ ਜਿਹਦਾ ਮੋਟਿੰਗ ਆਪਾਂ ਕਹਿ ਕੇ ਇਹ ਬੜਾ ਔਖਾ ਇਸ਼ੂ ਆ, ਕਿਉਂਕਿ ਇੱਥੇ ਪਾਵਰ ਜਿਹੜੇ ਸਟਰਕਚਰਸ ਜਾਂ ਵੈਸਟਡ ਇੰਟਰਸਟ ਜਾਂ ਗਰੁੱਪਬਾਜੀ ਬਹੁਤ ਜ਼ਿਆਦੀ ਆ। ਸੋ ਹਾਂਜੀ ਮਨਜੀਤ। ਮੋਹਨ ਸਿੰਘ ਜੀ, ਜਿੱਦਾਂ ਆਪਾਂ ਗੱਲ ਕਰਦੇ ਹੁਣ ਚਾਈਲਡ ਸੈਕਸ਼ੂਅਲ ਗਰੂਮਿੰਗ ਦੀ, ਹਾਂਜੀ, ਤੁਸੀਂ ਜਿੱਦਾਂ ਗੁਰਨਾਮ ਸਿੰਘ ਨੇ ਵੀ ਕਿਹਾ ਤੁਸੀਂ ਕਾਫੀ ਦੇਰ ਦੇ ਇਸ ਫੀਲਡ 'ਚ ਕੰਮ ਕਰ ਰਹੇ ਆ ਜੀ, ਐਂਡ ਬਹੁਤ ਜਿੱਦਾਂ ਕਾਫੀ ਗੰਭੀਰ ਤੁਸੀਂ ਦੇਖਿਆ ਵੀ ਆ ਇਹ ਨਿਗਮ। ਸੋ ਜਿੱਦਾਂ ਤੁਹਾਨੂੰ ਇਹ ਤੁਸੀਂ ਕਿੱਦਾਂ ਇਹਨੂੰ ਅੰਡਰਸਟੈਂਡ ਕਰਦੇ ਆ, ਜਿਹੜੀ ਸੀਰੀਅਸ ਇਸ਼ੂ ਆ ਇਹ ਤੁਸੀਂ ਕਿਵੇਂ ਦੇਖਦੇ ਇਹਨੂੰ? ਜੀ ਇਸ਼ੂ ਤਾਂ ਬਹੁਤ ਵੈਰੀ ਸੀਰੀਅਸ ਆ, ਐਂਡ ਦ ਸਕੇਰੀ ਥਿੰਗ ਇਜ਼ ਦੈਟ ਜਿੰਨੇ ਵੀ ਕਾਨੂੰਨ ਹੱਲੇ ਸੋ ਫਾਰ 2014 ਤੋਂ ਬਾਅਦ, ਰੋਦਰਮ ਤੋਂ ਬਾਅਦ ਆਪਣੇ ਕੈਮਰਨ ਜਦੋਂ ਪ੍ਰਾਈਮ ਮਿਨਿਸਟਰ ਸੀ ਉਹਨੇ ਵੀ ਕਾਨੂੰਨ ਪਾਸ ਕੀਤੇ ਸੀ ਕਈ, ਬਟ ਜਿੰਨੇ ਵੀ ਕਾਨੂੰਨ ਹੱਲੇ ਸੋ ਫਾਰ ਬਣੇ ਆ ਨਾ, ਇਟਸ ਨਾਟ ਸਟੈਮਡ ਦ ਪ੍ਰੋਬਲਮ ਇਜ਼ ਗੈਟਿੰਗ ਬਿਗਰ ਬਾਏ ਦ ਡੇ। ਐਂਡ ਕੱਲ ਪਰਸੋਂ ਦੇ ਫਿਗਰਸ ਲਾ ਲਓ ਤੁਸੀਂ ਕਿ ਹੁਣ ਤਾਂ ਇੰਨਾ ਡੇਂਜਰਸ ਹੋ ਗਿਆ ਕਿ ਅੱਗੇ ਤਾਂ ਤੁਹਾਨੂੰ ਹੈ ਨਾ, ਜਦੋਂ ਆਪਾਂ ਸ਼ੁਰੂ ਹੋਏ ਆ 97 ਦੇ ਜਾਂ अर्ਲੀ 80s ਦੇ ਵਿੱਚ ਵੀ ਲਾ ਲਓ, ਉਦੋਂ ਵੀ ਗਰੁੱਪ ਸੀ ਆਪਣੇ ਸਿੱਖਾਂ ਦੇ ਸ਼ੇਰੇ ਪੰਜਾਬ ਗਰੁੱਪਸ ਐਂਡ ਆਲ ਦੈਟ ਸਟਫ, ਪਰ ਉਦੋਂ ਸਕੂਲਾਂ ਦੇ ਮੋਹਰੇ ਉਦੋਂ ਜਿੱਥੇ ਨਿਆਣਿਆਂ ਨੇ ਹੋਣਾ ਉੱਥੇ ਉਹਨਾਂ ਨੇ ਹੋਣਾ। ਹੁਣ ਤਾਂ ਇੱਦਾਂ ਆ, ਥਰੂ ਮਾਡਰਨ ਟੈਕਨੋਲੋਜੀ ਨਿਆਣਾ ਆਪਣੇ ਰੂਮ ਦੇ ਵਿੱਚ ਵੀ ਬੈਠਾ ਹੋ ਸਕਦਾ, ਤੇ trouble comes through modern technology. 80% increase ਹੋ ਗਿਆ in the last 4 years just online sexual grooming. ਮੋਹਨ ਸਿੰਘ, ਤੁਸੀਂ ਕਦੇ ਸਕੂਲਾਂ ਦੇ ਬਾਰੇ, ਮੈਨੂੰ ਤਾਂ ਚੇਤਾ ਜਦੋਂ ਅਸੀਂ ਵੀ ਸਕੂਲ ਜਾਂਦੇ ਰਹੇ ਤਾਂ ਉਦੋਂ ਵੀ ਗੇਟਸ ਦੇ ਉੱਪਰ ਇਦਾਂ ਹੁੰਦੇ ਸੀ ਖੜੇ। Yes. So is this just a issue that just goes in all societies for all time, or are we just more aware now? We ਇੱਕ ਤਾਂ ਕੌਨਫੀਡੈਂਸ ਹੋ ਗਈ ਆ, ਜਿੱਦਾਂ ਹੁਣ ਸਾਨੂੰ ਬਹੁਤ ਡਿਫਿਕਲਟੀ ਸੀ 97 ਦੇ ਵਿੱਚ, ਕਰਕੇ ਉਦੋਂ ਹਲੇ ਰਿਲੇਟਿਵਲੀ ਜਿਹੜੀ ਪਹਿਲੀ ਜਨਰੇਸ਼ਨ ਸੀ ਉਹ ਕੰਟਰੋਲ ਕਰਦੀ ਸੀ ਸਾਰਾ ਕੁਝ। ਹੁਣ ਸਾਡੇ ਕੋਲ ਰਿਪੋਰਟ ਛੇਤੀ ਆ ਜਾਂਦੀ, ਬਿਕੋਜ਼ ਜਿਹੜੀ ਸੈਕੰਡ ਜਨਰੇਸ਼ਨ ਆ ਦੇਰ ਇਨ ਦੇ 40s, ਇੱਥੇ ਉਹਨਾਂ ਦੀ ਐਜੂਕੇਸ਼ਨ ਆ, ਐਂਡ ਦੇ ਸੀਮ ਟੂ ਰਿਪੋਰਟ ਇਟ ਮਚ ਕੁਇਕਰ ਐਂਡ ਦੇ ਡੋਂਟ ਹਾਈਡ ਇਟ। So that taboo has been broken. That taboo has definitely been broken. ਸਾਨੂੰ ਮੇਰਾ ਖਿਆਲ 5-6-7 ਸਾਲ ਲੱਗੇ ਹੋਣੇ ਆ, ਕਿਉਂਕਿ ਜਿੱਦਾਂ ਤੁਸੀਂ ਕਹਿੰਦੇ ਜਦੋਂ ਕਿਸੇ ਨੇ ਨਾ ਸੱਚ ਬੋਲਣਾ, we've been thrown out of police stations, we've been thrown out of the home office twice. Because nobody wants to hear the truth. It's a narrative. So everybody wants to. Oh yeah, 100%. ਕਰਕੇ ਜਦੋਂ ਅਸੀਂ ਹੈ ਨਾ ਵੈਸਟ ਮਿਡਲੈਂਡਸ ਪੁਲਿਸ ਨੇ ਆਪਣੇ ਲੀਡਰਾਂ ਨੂੰ ਕਹਿਣਾ, ਜਿਹੜੇ ਗੁਰਦੁਆਰੇ ਦੇ ਪ੍ਰਧਾਨ ਸੀ ਜਾਂ ਮੋਢੀ ਸੀ, ਵੀ ਉਹਨਾਂ ਨੂੰ ਸੱਦ ਲੈਣਾ, ਬਿਸਕਟ ਟੀ ਪਾਰਟੀ ਉੱਥੇ ਕਰ ਲੈਣੀ, ਤੇ ਫਿਰ ਸ਼ੋਅ ਕਰ ਦੇਣਾ ਵੀ देयर इज नॉट अ प्रॉब्लम, ਰਾਈਟ। ਤੇ ਉਹਨਾਂ ਨੇ ਫਿਰ ਸਾਨੂੰ ਆਣ ਕੇ ਤੁਸੀਂ ਰੌਲਾ ਪਾਉਂਦੇ ਆ, ਤੁਸੀਂ ਕਹਿੰਦੇ ਪ੍ਰੋਬਲਮ, ਉਹ ਕਹਿੰਦੇ ਹੈ ਨਹੀਂ ਗੀ, right? But about 7-8 years ago ਜਿਹੜੇ ਉਹ ਪੇਪਰ ਹੁੰਦੇ ਆ, ਸਿਕਿਉਰਿਟੀ ਪੇਪਰਸ ਜਿਹੜੇ 40 ਸਾਲਾਂ ਬਾਅਦ ਨਿਕਲਦੇ ਆ, you can access ਇੱਕ ਹੋਰ ਵੀ ਵੈਸਟ ਮਿਡਲੈਂਡਸ ਪੁਲਿਸ ਦੇ ਵਿੱਚ ਉਹਨਾਂ ਨੇ ਨਾਂ ਵੀ ਬਲੌਕ ਕੀਤੇ ਸੀ, ਐਥਨਿਸਿਟੀ ਵੀ ਬਲੌਕ ਕੀਤੀ ਸੀ, ਜਸਟ ਅ ਕੇਸ ਰੇਪ or whatever, and mainly ਇਹਨਾਂ ਨੂੰ they were sitting on this information for over 30 years.
ਉਦਾਂ ਇਹਦੇ ਵਿੱਚ ਇੱਕ ਹੋਰ ਵੀ ਗੱਲ ਮੈਨੂੰ ਚਿੱਤਾ ਕਿਉਂਕਿ ਜਦੋਂ ਤੁਸੀਂ ਆਪ ਖੁਦ when you were going down to Rotherham and places like that ਆ ਜਿਹੜੀ EDL ਸੀਗੀ ਇੰਗਲਿਸ਼ ਡਿਫੈਂਸ ਲੀਗ ਉਹਦਾ ਨਾਮ ਨਹੀਂ ਚਿੱਤਾ ਪਾ ਗਿਆ Tommy Robinson and the far right were also promoting this issue but ਉਹਨਾਂ ਦਾ ਏਜੰਡਾ ਕੁਝ ਹੋਰ ਸੀਗਾ because there was a racist agenda. And that also made it tricky to work in that field because if you were, then you were almost going to be tarnished with that brush. Well, I won't say on air what we've been called from far right Tommy Robinson. Because they're opportunists at the end of the day. They were opportunists. ਹਾਂਜੀ ਆਪਾਂ ਨੂੰ ਸੀਗਾ ਕਿ ਜਦੋਂ ਹੁਣ ਕੋਈ ਫੋਨ ਆਉਂਦਾ ਕਿਸੇ ਦੀ ਬੱਚੀ ਤੰਗ ਆ ਆਪਾਂ ਉਹ ਕੇਸ ਆਪਾਂ ਡੀਲ ਕਰਨਾ ਹੀ ਕਰਨਾ ਹੈ ਨਾ ਹੁਣ ਇੱਦਾਂ ਹੀ ਜਿੱਦਾਂ ਹੁਣ ਤੁਸੀਂ ਆਪਾਂ ਗੱਲ ਕਰਦੇ ਆ 2018 ਦੇ ਵਿੱਚ ਲੀਡਸ ਦੇ ਵਿੱਚ ਕਰਾਊਨ ਕੋਰਟ ਦੇ ਵਿੱਚ ਕੇਸ ਗਿਆ ਸੀ ਜਿਹੜੇ ਹਡਸਫੀਲਡ ਦੀਆਂ ਕੁੜੀਆਂ ਕਾਫੀ ਇਹਨੇ ਪ੍ਰੋਟੈਸਟ ਵੀ ਕੀਤਾ ਸੀ ਹਾਂਜੀ ਉਹ ਅਸੀਂ ਵੀ ਉੱਥੇ ਗਏ ਸੀਗੇ ਕਿਉਂਕਿ ਸਾਡਾ ਵੀ ਇੰਟਰਸਟ ਸੀ ਸਾਡੀਆਂ ਵੀ 2-3 ਕੁੜੀਆਂ ਉਸ ਕੇਸ ਦੇ ਵਿੱਚ ਸੀਗੀਆਂ ਸੋ ਅਸੀਂ ਵੀ ਕੋਰਟ ਨੂੰ ਗਏ ਜਿੱਦਣ ਵਰਡਿਕਟ ਹੋਣੀ ਸੀ ਹੁਣ ਜਦੋਂ ਅਸੀਂ ਗਏ ਆ ਉੱਥੇ ਹੁਣ ਸਾਨੂੰ ਕੀ ਪਤਾ ਸਨ ਦਾ ਨਿਊਜ਼ਪੇਪਰ ਸਾਰੇ ਪੇਪਰ ਸੀ ਹੁਣ ਅਸੀਂ ਇਕੱਲੇ ਇਦਾਂ ਮਹਾਰਾਜ ਕਹਿੰਦੇ ਲੱਖਾਂ ਵਿੱਚ ਪਛਾਣਿਆ ਜਾਂਦਾ ਹੁਣ ਆਲੇ ਦੁਆਲੇ ਗੋਰੇ ਇੱਕ ਅਸੀਂ ਉਹਨਾਂ ਨੇ ਪਿਕਚਰ ਪਾਤੀ ਤੇ ਬਸ ਫੇ ਲਾਗੇ ਜਿਹੜੇ ਮੇਰੇ ਨਾਲ ਸੀ ਉਹ ਉਹਨਾਂ ਦੇ ਏਡੇ ਵੱਡੇ ਟੈਟੂ ਸੀ ਤੇ ਕੋਈ made us look like that we are supporting the whole thing but ਦੇਖੋ but that said that but on the left as well I think we have to say ਉਹਨਾਂ ਚ ਵੀ ਬਹੁਤ ਵੱਡੀਆਂ ਗਲਤੀਆਂ ਸੀ ਉਹ ਵੀ ਡਰਦੇ ਸੀ ਵੀ ਜੇ ਅਸੀਂ ਕਹਿਤਾ ਤਾਂ ਸਾਨੂੰ ਵੀ ਰੇਸਿਸਟ ਕਹਿ ਦੂੰਗੇ well the whole problem ਭਾਜੀ ਜੇ ਆਪਾਂ ਇਹਦੀ and report after report ਜੇ ਆਪਾਂ spade at the end of the day ਪ੍ਰੋਫੈਸਰ ਜੇ ਦੀ ਜਿਹੜੀ ਅਲੈਕਸੀ ਜੇ ਦੀ ਰਿਪੋਰਟ ਜਿਹੜੀ ਸੀ 2014 ਦੇ ਵਿੱਚ ਰੋਦਰਮ ਦੀ ਸੀਗੀ ਉਹਦੇ ਵਿੱਚ ਥਰੂਆਊਟ ਫੇਲਿਅਰ ਸੀਗਾ people didn't want to be called racist so ਡਰ ਸੀਗਾ ਪੋਲੀਟੀਕਲ ਕਰੈਕਟਨੈਸ ਸੀਗੀ ਆ ਜਿਹੜੀ ਹੁਣ ਨਿਕਲੀ ਆ ਜਿਹੜੀ ਆਪਣੀਆਂ ਟੈਲਫੋਰਡ ਦੀ and it's only down the road from here same thing the same findings ਤੁਸੀਂ ਜਿਹੜੇ ਮਰਜ਼ੀ ਟਾਊਨ ਦੇ ਦੇਖ ਲਓ ਸੇਮ ਫਾਈਂਡਿੰਗ ਹੋਣੀਆਂ ਕਿ ਬੰਦਾ ਕਹਿੰਦਾ ਯਾਰ ਮੇਰੀ ਪ੍ਰੋਬਲਮ ਨਹੀਂ somebody else ਕੋਈ ਹੋਰ ਰਿਪੋਰਟ ਕਰੇ thousands of kids were lost. I'll tell you a figure ਇਹ ਪਿਛਲੇ ਸਾਲ ਦਾ ਫਿਗਰ ਆ 22 ਤਰੀਕ ਦਾ ਮਾਰਚ ਦਾ ਓਕੇ ਐਂਡ ਇਸ ਸਾਲ ਦੇ ਫਿਗਰ ਨਹੀਂ ਅਸੀਂ ਦੇਖੇ ਹਲੇ ਬਟ ਸੈਕਸ਼ੂਅਲ ਅਸੌਲਟ ਇਨ ਇਟਸੈਲਫ women 798,000 and 225,000 boys that's 1.1 million so ਇਹ ਜਿਹੜਾ ਇਸ਼ੂ ਆ ਨਾ ਆ ਜਿੰਨੇ ਵੀ ਚਲੋ ਜਿੰਨਾ ਵੀ ਇਹਨਾਂ ਨੇ ਕਾਨੂੰਨ ਸੈੱਟ ਕੀਤਾ ਮੈਂ ਕਹਿੰਦਾ ਵੀ very good but they can take it if it was me in this hot seat I'd be taking it much further than this but whatever they're doing I hope they're moving in the right direction it's like an epidemic then it is ਜਿੱਦਾਂ COVID ਸੀ ਇੱਕ epidemic ਆ it is ਕਿ ਜਿਹੜੀ ਇਹ ਚੀਜ਼ ਹੈ it's so easily done now ਕਿ ਹੁਣ ਤੇ ਇੰਟਰਨੈਟ ਤੇ ਬੈਠਾ ਬੰਦਾ you put ਜਿੱਦਾਂ ਆਪਾਂ ਫਿਸ਼ਿੰਗ ਕਰਦੇ ਆ ਅੱਗੇ ਤੁਸੀਂ ਸਕੂਲ ਦੇ ਮੋਹਰੇ ਖੜੇ ਹੋਵੋਗੇ ਉੱਥੇ ਉਨੇ ਕੀ ਬੱਚੇ ਹੋਣੇ ਆ ਹੁਣ ਇੰਟਰਨੈਟ ਤੇ ਬੈਠੇ ਤੁਸੀਂ you could be talking to 2,000 people at one time and that's scary ਆਪਾਂ ਨਾ ਸੈਕੰਡ ਹਾਫ ਦੇ ਵਿੱਚ ਕਿਉਂਕਿ ਜਿੱਥੇ ਅਸੀਂ ਹਰ ਇਸ਼ੂ ਨੂੰ ਖੋਲਦੇ ਆ ਤੇ ਆਪਾਂ ਇਹ ਵੀ ਕੁਝ ਜਾਣਕਾਰੀ ਲਵਾਂਗੇ ਵੀ ਆਪਾਂ ਆਪਣੇ ਬੱਚਿਆਂ ਨੂੰ ਕਿੱਦਾਂ ਪ੍ਰੋਟੈਕਟ ਕਰ ਸਕਦੇ ਇਹ ਆਪਾਂ ਸੈਕੰਡ ਹਾਫ ਦੇ ਵਿੱਚ ਇਸ਼ੂ ਰੇਜ਼ ਕਰੂੰਗੇ ਤੇ ਨਾਲ ਇਹ ਵੀ ਮੈਂ ਦੱਸ ਦਵਾਂ ਵੀ ਅਸੀਂ ਹਾਫ ਟਾਈਮ ਤੋਂ ਬਾਅਦ ਹੁਣ 8:30 ਵਜੇ ਆਪਾਂ ਉਸ ਤੋਂ ਬਾਅਦ ਫੋਨ ਲਾਈਨਸ ਵੀ ਖੋਲੂਗੇ ਤੁਸੀਂ ਆਪ ਕੋਈ ਸਵਾਲ ਪੁੱਛਣਾ ਜੇ ਤੁਸੀਂ ਕੋਈ ਆਪਣੀ ਐਕਸਪੀਰੀਅੰਸ ਸ਼ੇਅਰ ਕਰਨੀ ਹੈ ਵੈਸੇ ਤਾਂ ਪ੍ਰਾਈਵੇਟ ਇੱਥੇ ਨਾ ਹੀ ਕਰੋ ਕਿਉਂਕਿ ਲਾਈਵ ਤੇ ਨਹੀਂ ਹੁੰਦਾ ਪਰ ਜੇ ਤੁਸੀਂ ਕੋਈ ਵਿਚਾਰ ਦੇਣੇ ਤੁਸੀਂ ਦੇ ਸਕਦੇ ਮੋਹਨ ਸਿੰਘ ਨੂੰ ਕੁਐਸਚਨ ਵੀ ਪੁੱਛ ਸਕਦੇ ਆ ਬਿਲਕੁਲ ਜੀ ਤੁਸੀਂ ਆਪਣਾ ਨਾਮ ਦੇਣ ਦੀ ਕੋਈ ਲੋੜ ਨਹੀਂ ਹੈਗੀ ਨਾ ਤੁਹਾਨੂੰ ਹਾਂਜੀ ਮਨਜੀਤ ਸੋ ਮੋਹਨ ਸਿੰਘ ਜੀ ਜਿਹੜਾ ਆਪਾਂ ਕਿਹਾ ਵੀ ਇਟਸ ਅ ਡਿਫਿਕਲਟ ਸਪੇਸ ਟੂ ਬੀ ਇਨ ਵਾਟ ਆਰ ਦ ਕਾਈਂਡ ਆਫ personal kind of challenges that you face personally you've touched on a bit already threats there was threats that I couldn't even go to the north ਜਦੋਂ ਤੁਸੀਂ ਨਾ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਤੁਸੀਂ ਸੱਚ ਬੋਲਣਾ and you are dealing not with just normal people you are dealing with gangsters drugs because ਇਸ ਗੇਮ ਦੇ ਵਿੱਚ drugs ਵੀ involved ਆ ਇਸ
Yeah. these are groups of people ਤੇ ਤਾਂ ਹੀ ਪਹਿਲੇ ਟਾਈਮ ਦੇ ਵਿੱਚ ਜਿਹਦੀ ਹੁਣ ਇੱਕ ਕੁੜੀ ਆ ਤੇ ਬੰਦਾ ਕਰੂ ਕੀ 20 ਬੰਦੇ ਮੋਰੇ ਆ Yeah. ਹਨਾ 20 ਬੰਦੇ ਮੋਰੇ ਬੰਦਾ ਕਹਿੰਦਾ ਵੀ It's frightening. And what do you Yeah. say? Frightening. What do you say to those people? जिधर के feminist groups है क्या? Women's groups. Okay, a man shouldn't really be fronting this because this is about the grooming of girls. It should be a woman. What do you say to that? No, I think anybody who's capable of fronting it Yeah. should be fronting it. I don't prescribe to कि आ बुढ़ी दा काम है बंदे दा काम Yeah, it है can be a male or female. if you are capable of doing it and you have the qualifications. Is it just young then girls, white girls that are being groomed? no But that's the kind of the picture. ਇਹ ਜਿਹੜਾ ਨੈਰੇਟਿਵ ਪਤਾ ਕੀ Council state ਦੀਆਂ- ਜੇ ਆਪਣੇ ਬੰਦਿਆਂ ਨੇ ਰਿਪੋਰਟਾਂ ਜਿਹੜੀਆਂ ਹਨਾ ਦਿੱਤੀਆਂ ਨਹੀਂ ਗਈਆਂ ਕਿ ਇੱਕ ਤਾਂ ਸ਼ਰਮ ਦਾ ਫੈਕਟਰ ਸ਼ੇਮ ਦਾ ਫੈਕਟਰ ਤੇ ਇੱਥੇ ਕੁੜੀ ਵਾਪਸ ਲਿਆ ਦੋ ਤੇ ਮੁੜ ਕੇ ਉੱਥੇ ਨੱਪ ਦੇਣੀਆਂ Yeah. ਇੱਕ ਕੇਸ ਇਦਾਂ ਦਾ ਹੋਇਆ ਸੀਗਾ ਜਿੱਥੇ ਅਸੀਂ 2 ਵੀਕਾਂ ਲੱਗੀਆਂ ਸਾਨੂੰ ਮੁੜ ਕੇ ਕੁੜੀ ਨੂੰ ਲੱਭਣ ਨੂੰ ਅੱਛਾ। ਫੇਰ ਕਹਿੰਦੇ ਅਗਲੀ ਵੀਕ ਨੂੰ ਮੀਟਿੰਗ ਆਪਾਂ ਕਰਦੇ ਹਾਂ ਸਾਰੇ ਪਰਿਵਾਰ ਨੂੰ ਤੇ ਮੈਂ ਕਿਹਾ ਸੀ ਵੀ ਆਪਾਂ ਪੁਲਿਸ ਨੂੰ ਵੀ ਦੱਸ ਦਈਏ ਵੀਕ ਦੇ ਵਿੱਚ ਹੀ ਉਹਨਾਂ ਨੇ ਕੁੜੀ ਇੰਡੀਆ ਚੁੱਕ ਕੇ ਮਾਰੀ ਉੱਥੇ ਸਕੂਲਿੰਗ ਪਾਤੀ ਉੱਥੇ ਸਾਰਾ ਕੁਝ ਕਰ ਦਿੱਤਾ ਵੀ ਸੋ ਜਿਹੜੇ ਲੋਕ ਕਹਿੰਦੇ ਆ ਵੀ ਇਹ ਤਾਂ ਜੀ ਗੋਰਿਆਂ ਇਹ ਵੀ ਕਹਿੰਦੇ ਵੀ ਇਹ ਗੋਰੇ ਗੰਦੇ ਆ ਇਹ ਹਨਾ ਵੀ ਇਹ ਏਦਾਂ ਦੇ ਗੰਦੇ ਕੰਮ ਅਸੀਂ ਨਹੀਂ ਕਰਦੇ ਅਸੀਂ ਸਾਫ਼ ਸੁਥਰੇ ਹਾਂ ਸਾਡੀ ਕਮਿਊਨਿਟੀ 'ਚ ਇਹ ਵੀ ਇੱਕ ਸਮੋਕ ਸਕਰੀਨ ਆ ਇਹ ਤਾਂ ਬਹੁਤ ਇਹ ਸਭ ਤੋਂ ਵੱਡੀ ਸਮੋਕ ਸਕਰੀਨ ਹੈ ਜਿਹੜੀ ਤੁਸੀਂ ਇੰਟਰੋ ਦੇ ਵਿੱਚ ਗੱਲ ਕੀਤੀ ਸੀ ਹੈ ਨਾ ਵੀ ਪਤਾ ਨਹੀਂ ਵਿਮਨਸ ਮੁਸਲਿਮ ਵਿਮਨਸ ਨੇ ਗੱਲ ਕੀਤੀ ਸੀ ਕਿ ਜੇ ਆਪਾਂ ਇੱਕ ਨੈਰੇਟਿਵ ਆਪਾਂ ਫੜ ਲਈਏ ਤੇ ਆਹ ਹੀ ਕਰਦੇ ਆ we actually put a lot of children in danger if we don't talk about the whole. Which is what the Muslim women's group said. Yeah. They're not saying they're not shying away from this problem in their community, but Yeah. what they're saying is, if you only focus on our community, you'll leave all these other children unprotected. But the main thing is ਕਿ ਜਦੋਂ ਅਸੀਂ ਰੋਦਰਮ ਦੇ ਵਿੱਚ ਸੀਗੇ ਤੇ ਉੱਥੇ 7 ਮਸਜਿਦਾਂ ਆ ਅਸੀਂ 3 ਦਿਨ ਉੱਥੇ ਰਹੇ ਆ ਤੇ ਅਸੀਂ ਹਰ ਮਸਜਿਦ ਦੇ ਕੋਲ ਜਾ ਕੇ ਡੋਰ ਕੀਤੀ ਆ ਵੀ ਆਹ ਰਿਪੋਰਟ ਦਾ ਤੁਸੀਂ there was no comment. There's no comment. What I'm saying is the lady is right. Muslim women's they're right, है ना? Yeah. But problem ਹੁੰਦੇ ਹੋਏ ਪਤਾ ਵੀ ਆ they're not tackling it. Yeah. ਮੋਹਨ ਸਿੰਘ ਸਾਨੂੰ ਕਿੱਦਾਂ ਪਤਾ ਹੈ ਜਿਹੜਾ ਬੱਚਾ ਗਰੂਮਡ ਹੋਇਆ ਕਿੱਦਾਂ ਪਤਾ ਸਾਨੂੰ ਉਹਦੀ ਬਿਹੇਵੀਅਰਲ ਚੇਂਜ ਤੁਹਾਨੂੰ ਸਟ੍ਰੇਟ ਅਵੇ ਪਤਾ ਲੱਗ ਜਾਣੀ ਆ ਅਸੀਂ ਇਹੀ ਸਾਡੀ ਐਜੂਕੇਸ਼ਨ ਹੁੰਦੀ ਆ ਕਿ ਜਦੋਂ ਵੀ ਬੱਚੇ ਦੇ ਵਿੱਚ ਮਾੜੀ ਤਬਦੀਲੀ ਆ ਜਾਵੇ ਉਸੇ ਵੇਲੇ ਤੁਸੀਂ ਆਪ ਇਨਵੈਸਟੀਗੇਟ ਕਰੋ ਇਟ ਮਾਈਟ ਬੀ ਸਾਇੰਸ ਜਿੱਦਾਂ ਹੁਣ ਜੇ ਹੁਣ ਬੱਚਾ ਤੁਹਾਡੇ ਨਾਲ ਬੜਾ ਹੱਸ ਖੇਲ ਕੇ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਦਾ ਤੇ ਹੁਣ ਤੁਹਾਡੇ ਨਾਲ ਸ਼ੇਅਰ ਨਹੀਂ ਕਰਦਾ ਕੁਝ ਵੀ ਜਾਂ ਹੁਣ ਝੂਠ ਦੱਸਣ ਲੱਗ ਪਿਆ ਜਾਂ ਜਿਹੜਾ ਅੱਗੇ ਸਕੂਲੇ ਭੱਜਾ ਜਾਂਦਾ ਸੀ ਤਾਂ ਹੁਣ ਕਹਿੰਦਾ ਮੈਂ ਸਕੂਲੇ ਨਹੀਂ ਜਾਣਾ ਜਾਂ ਖਾਣ ਦੇ ਵਿੱਚ ਕੋਈ ਪ੍ਰੋਬਲਮ ਪੈ ਜਾਂਦੀ ਹੈ ਬੰਦਾ ਅੱਗੇ ਬੜਾ ਸੋਹਣਾ ਤੁਹਾਡੇ ਨਾਲ ਖਾਂਦਾ ਪੀਂਦਾ ਤਾਂ ਹੁਣ ਕੱਕੇ ਬਿਫੋਰ ਲੈਂਗੁਏਜ ਬੋਡੀ ਦੇ ਨਾਲ ਕਮਿਊਨੀਕੇਟ ਕਰਦੇ ਸੀਗੇ ਬਿਫੋਰ ਲੈਂਗੁਏਜ ਵਾਸ ਐਵਰ ਡਿਵੈਲਪਡ ਸੋ ਜੇ ਜ਼ਬਾਨ ਰਾਹੀਂ ਨਹੀਂ ਵੀ ਦੱਸ ਹੁੰਦਾ ਪਰ ਬੱਚੇ ਦੇ ਇੰਟਰਨਲਸ ਵਾਟ ਦ ਬੋਡੀ ਇਜ਼ ਗੋਇੰਗ ਥਰੂ ਉਹਦਾ ਸਾਇੰਸ ਤੁਹਾਨੂੰ ਪਿਕ ਅਪ ਕਰਨੇ ਪੈਂਦੇ ਯੈਸ ਸੈਲਫ ਹਾਰਮਿੰਗ ਮੈਨੂੰ ਪਤਾ ਕਿਉਂਕਿ ਹੁਣ it's a family show. We're trying to cross generations. So ਅਸੀਂ ਵੀ ਕਹਿੰਨੇ ਵੀ ਤੁਸੀਂ ਆਪਣੇ ਟੀਨੇਜ ਚਿਲਡਰਨ ਨੂੰ ਵੀ ਆ ਸਾਡਾ ਵਨ ਸ਼ੋ ਨਾਲ ਬੈਠ ਕੇ ਦੇਖਿਆ ਕਰੋ ਇਹ ਤੇ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ ਤੇ ਉਹ ਬੱਚਿਆਂ ਨੂੰ ਤੁਸੀਂ ਕੀ ਐਡਵਾਈਸ ਦੇ ਸਕਦੇ ਆ how would they know that they're being groomed? You see, that's the whole beauty about the grooming process. Is if you knew you were being groomed, you'd never be groomed. Yeah, it's a bit like a salesman who sells you something. That's right. And you don't, until you've bought it, you don't realize. So, ਜਦੋਂ ਤੁਸੀਂ ਜਦੋਂ grooming process, 6 stage ਦਾ process ਹੈ, you target, you contact them, you gain trust, and you fulfill their needs. These are the first. Then you can either sexualize it, or turn them into a terrorist, or do whatever you want. And then the 6th one is total control. And you be controlled through blackmail or through violence or ਇਦਾਂ ਦੀਆਂ ਚੀਜ਼ਾਂ ਦੇ ਨਾਲ ਜਿੱਦਾਂ ਹੁਣ ਬੱਚੇ ਆ ਤਾਂ ਉਹਨਾਂ ਨੂੰ is it because they're not being loved by home or what could be the reason? Emotionally. Penji, that's a very very good question and ਜਿਹੜਾ 22-23 ਸਾਲਾਂ ਦਾ ਨਿਚੋੜ ਕੱਢ ਕੇ ਆਪਾਂ ਇੱਕ
27 ਲਰਸ ਦੀ ਗੱਲ ਕਰਦੇ ਹੁੰਦੇ, ਲਰਸ ਕਿਸੇ ਨੂੰ ਲਾਲਚ ਦੇਣੀ ਹੈ ਨਾ, 27 ਲਾਲਚਾਂ ਦੀ ਗੱਲ ਕਰਦੇ ਹੁੰਦੇ ਅਸੀਂ। ਤੇ ਜਿਹੜੀਆਂ ਪਹਿਲੀਆਂ 3 ਆ ਹਨਾ, ਤੁਹਾਡੇ ਕੁਐਸਚਨ, ਜੇ ਉਹ ਤਿੰਨੇ ਐੜੇ ਨਾਲ ਸ਼ੁਰੂ ਹੁੰਦੀਆਂ, ਏ ਦੇ ਨਾਲ, ਅਟੈਂਸ਼ਨ, ਅਫੈਕਸ਼ਨ ਐਂਡ ਅਪਰੀਸ਼ੀਏਸ਼ਨ, ਇਹਨਾਂ ਵਿੱਚੋਂ ਤੁਸੀਂ, ਇਹ ਹਿਊਮਨ ਨੀਡ ਆ, ਇਹ ਰਿਲੀਜੀਅਸ ਨੀਡ ਨਹੀਂ ਗਾ, ਇਹ ਹਿਊਮਨ ਨੀਡ ਆ, ਯੂਨੀਵਰਸਲ, ਇਹ ਯੂਨੀਵਰਸਲ ਆ। ਤੇ ਜੇ ਇਹਨਾਂ ਤਿੰਨਾਂ ਵਿੱਚੋਂ ਆਪਾਂ ਨਾ ਦੇ ਸਕੀਏ, ਇਹਨਾਂ ਵਿੱਚੋਂ ਇੱਕ ਦੇ ਚ ਵੀ ਕਮੀ ਪੈ ਜਾਵੇ, ਬਾਹਰ ਕੋਈ ਅਫੈਕਸ਼ਨ ਦੇਣ ਲੱਗ ਪਿਆ, ਉਹ ਹੁੰਦਾ ਆਪਾਂ ਰੋਮੀਓ ਲਵ ਕਹਿ ਦਿੰਦੇ ਆ ਕਿ ਪਿਆਰ ਦੇ ਥਰੂ ਪਾਉਣਾ। ਜੇ ਆਪਾਂ ਟੈਨਸ਼ਨ ਨਹੀਂ ਦਿੰਦੇ, ਤੁਹਾਨੂੰ ਗਾ ਇੰਟਰਨੈਟ ਤੇ ਕੋਈ ਬੰਦਾ ਤੁਹਾਡੇ ਨਾਲ ਗੱਲਾਂ ਕਰਨ ਲੱਗ ਪਿਆ ਤੇ ਉਹ ਟੈਨਸ਼ਨ ਦੇਣ ਲੱਗ ਪਿਆ। ਇਹ ਤਿੰਨ ਬਹੁਤ ਜ਼ਿਆਦਾ ਇੰਪੋਰਟੈਂਟ ਆ, ਤੇ ਇਹ ਤਿੰਨਾਂ ਦੇ ਉੱਤੇ ਅਸੀਂ ਕਦੀ ਕਦੀ 2-2 ਘੰਟੇ ਲਾ ਦਿੰਦੇ ਹੁੰਦੇ ਜਸਟ ਟਾਕ ਐਟ ਅ ਗੁੱਡ। ਮੋਹਨ ਸਿੰਘ ਜੀ, ਹੁਣ ਜੇ ਕਈ ਆਪਣੇ ਜਿਹੜੇ ਐਲਡਰਸ ਸੋਚ ਕੇ, ਹੁਣ ਮੈਂ ਆ, ਸਾਡੇ ਦੇ ਵੀ ਕਟਾਪਾ ਚੜਿਆ, ਸਾਨੂੰ ਵੀ ਗਾਣਾ ਬਥੇਰੀਆਂ ਬਚਪਨ ਚੋਂ, ਠੀਕ ਹੈ, ਪਿਆਰ ਵੀ ਮਿਲਿਆ, ਪਰ ਅਸੀਂ ਤਾਂ ਇਸ ਪਾਸੇ ਸਾਡਾ ਕੋਈ ਧਿਆਨ ਹੀ ਨਹੀਂ ਗਿਆ। ਮਾਹੌਲ ਬਦਲ ਗਿਆ ਹੁਣ, ਜਾਂ ਮਾਹੌਲ ਵੀ ਆਪਣੀ ਹੁਣ ਆਪਣੀ ਅਪਬ੍ਰਿੰਗਿੰਗ ਜਿਹੜੀ ਆ, ਆਈ ਥਿੰਕ ਉਹ ਡਰ ਸੀ ਮਾਪੇ ਦਾ, ਉਹ ਕੱਲੇ ਮਾਪਿਆਂ ਦਾ ਡਰ ਨਹੀਂ, ਜੇ ਕੋਈ ਅੰਕਲ ਰੋਡ ਤੇ ਵੀ ਦੇਖ ਲਿਆ ਨਾ, ਉਹਨੂੰ ਵੀ ਹੱਕ ਸੀ ਤੁਹਾਨੂੰ ਡਾਂਟਣ ਨੂੰ, ਕਮਿਊਨਿਟੀ ਤੁਹਾਨੂੰ ਕਮਿਊਨਿਟੀ ਸੀਗੀ, ਨਿਗਾਹ ਰੱਖਦੇ ਸੀ। ਹਾਂਜੀ, ਹੁਣ ਆਪਾਂ ਕਮਿਊਨਿਟੀ ਤੋਂ ਵੀ ਦੂਰ ਹੋ ਗਏ ਆ। ਹੁਣ ਤੁਸੀਂ ਆ 20 ਸਾਲ 25 ਸਾਲ 30 ਸਾਲ ਪਹਿਲੋਂ ਦੇਖ ਲਓ, ਅੱਗੇ ਪਰਿਵਾਰ ਇਕੱਠੇ ਰਹਿੰਦੇ ਸੀ, ਜੇ ਮਾਂ-ਬਾਪ ਦਾ ਡਰ ਨਹੀਂ ਸੀ, ਚਾਚੇ ਦਾ ਹੋਊ ਜਾਂ ਕੋਈ ਬਾਬੇ ਦਾ ਹੋਊ ਜਾਂ ਕੋਈ ਕੁਝ ਕਹੋ ਵੀ ਆਪਣੇ ਘਰਦਿਆਂ ਨੂੰ ਜਾਂ ਐਕਸਟੈਂਡਿੰਗ ਫੈਮਿਲੀ ਜਾਂ ਕਮਿਊਨਿਟੀ ਵੀ ਤੁਹਾਨੂੰ ਦੱਸ ਦੇਵੇ ਕੁਝ, ਤੁਸੀਂ ਕੌਣ ਹੁੰਨੇ ਸਾਨੂੰ ਦੱਸਣ ਵਾਲੇ। ਪਰ ਹੁਣ ਇਦਾਂ ਆ ਵੀ ਉਹ ਸੈਪਰੇਸ਼ਨ ਕਰਦੇ ਹੁਣ ਤੁਹਾਡੇ ਆਮ ਘਰਾਂ ਦੇ ਵਿੱਚ ਹੀ ਸੈਪਰੇਸ਼ਨ ਹੋਇਆ, ਬੱਚਾ ਆਪਣੇ ਰੂਮ ਦੇ ਵਿੱਚ ਬਹਿੰਦਾ, ਥੱਲੇ ਆਉਂਦਾ ਪ੍ਰਸ਼ਾਦਾ ਪਾਣੀ ਖਾਣ ਨੂੰ ਆਉਂਦਾ 15-20 ਮਿੰਟ ਨਸ। ਇਦਾਂ ਵੀ ਹੋ ਸਕਦਾ ਜਿਹੜੇ ਗਰੂਮਰਸ ਆ, ਉਹ ਵੀ ਬੱਚੇ ਨੂੰ ਇਦਾਂ ਦੇ ਉਹਨਾਂ ਦੇ ਮਨ 'ਚ ਗੱਲ ਭਰਦੇ ਆ ਵੀ ਆਪਣੇ ਮਾਂ-ਬਾਪ ਪਰਿਵਾਰ ਦੇ ਖਿਲਾਫ ਵੀ ਉਹਨੂੰ ਕਰ ਦਿੰਦੇ ਆ। ਇਹ ਸਾਰਾ ਜਿਹੜਾ ਵੈਜ ਬਿਟਵੀਨ ਕਰਕੇ ਆਪਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਾਉਣ ਲੱਗ ਪਏ ਆ, ਰਾਈਟ। ਸੋ ਗਰੂਮਰ ਨੂੰ ਲੋੜ ਨਹੀਂ ਹੁੰਦੀ ਕਿ ਤੇਰੇ ਜੋ ਲਾਈਕਸ ਐਂਡ ਡਿਸਲਾਈਕਸ ਆਪਾਂ ਸਾਰਾ ਇੰਟਰਨੈਟ ਤੇ ਪਾਇਆ ਹੁੰਦਾ, ਜੀ ਤੇ ਆਪਾਂ ਲਾਈਕਸ ਐਂਡ ਜਿਹੜੀ ਚੀਜ਼ ਤੂੰ ਲਾਈਕ ਕਰਦੇ ਉਸ ਚੀਜ਼ ਦੀ ਆਪਾਂ ਗੱਲ ਕਰਨੀ ਆ, ਉਸ the films, whether it's music, whether it's clothing, so you get a common denominator, you start talking and the person get to know ਵੀ ਇਹਦੇ ਇੰਟਰਸਟ ਕੀ ਹੈ। that's right। ਤੇ ਜਦੋਂ ਬੰਦਾ ਕਹਿੰਦਾ ਵੀ ਘਰ ਦੇ ਤੇ ਮੇਰੀ ਸੁਣਦੇ ਨਹੀਂ on films and fashion all that, ਇਹ ਬੰਦਾ ਬੜੀ ਹਾਂਜੀ, ਮੈਂ so that's the form that they use mainly। ਸੋ ਆਪਾਂ ਇਹ ਸਾਰੇ ਇਸ਼ੂਜ਼ ਹੋਰ ਵੀ ਬਹੁਤ ਖੋਲਣ ਵਾਲੇ ਇਸ਼ੂਜ਼ ਆ। ਅਸੀਂ ਹੁਣ ਫੋਨ ਲਾਈਨਸ ਵੀ ਖੋਲਣੀਆਂ, ਕਿਉਂਕਿ ਤੁਸੀਂ ਭੂਮਿਕਾ ਤੁਸੀਂ ਬੇਸਿਕ ਜਿਹੜੀ ਕੰਟੈਕਟ ਇੰਟਰੋਡਕਸ਼ਨ ਲੈ ਲਈ, ਹੁਣ ਤੁਸੀਂ ਵੀ ਆਓ ਵਿੱਚ, ਤੁਸੀਂ ਆਪਣੇ ਵੀ ਖਿਆਲ ਸਵਾਲ ਪੁੱਛੋ। ਕਾਫੀ ਔਖਾ ਸਬਜੈਕਟ ਆ, ਗੱਲ ਕਰਨੀ ਔਖੀ ਆ। ਮੋਹਨ ਸਿੰਘ ਜੀ, ਆਪਾਂ ਗਰੂਮਿੰਗ ਦੀ ਫੋਨ ਜ਼ਰੂਰ ਕਰਨਾ, ਇਦਾਂ ਨਹੀਂ ਵੀ ਜ਼ਰੂਰੀ ਤੁਸੀਂ ਆਪਣਾ ਨਾਂ ਦੇਣਾ, ਨਹੀਂ ਕੋਈ ਕੰਫੀਡੈਂਸ਼ੀਅਲ। ਮੋਹਨ ਸਿੰਘ ਜੀ, ਆਪਾਂ ਇੱਕ ਚੀਜ਼ ਮੈਂ ਕਹਿ ਦੂੰ, ਜਦੋਂ ਤੁਸੀਂ ਕਹਿੰਦੇ ਸਮਾਂ ਚੇਂਜ ਹੋ ਗਿਆ, ਜਿਹੜੇ ਅੱਜ ਕੱਲ ਦੇ ਨਿਆਣੇ ਆ, ਦੇ ਮਾਈਟ ਬੀ ਬ੍ਰਾਊਨ ਔਨ ਦੀ ਆਊਟਸਾਈਡ, ਵਿੱਚੋਂ ਕਰਕੇ ਯੂਰ ਐਨ এনवायरमेंट ਆਫ ਦ ਯੂਰ ਅ ਪ੍ਰੋਡਕਟ ਆਫ ਦ এনवायरमेंट ਯੂ ਗਰੋ ਅਪ ਐਂਡ ਦੇ ਟਰਨਡ ਅਗੇਂਸਟ ਆਵਰ ਓਨ ਕਲਚਰ। ਯੈਸ ਯੈਸ। ਮੋਹਨ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਵੀ ਜਦੋਂ ਅੱਜ ਕੱਲ ਟਿਕਟੌਕ ਆ ਜਾਂ ਟੈਕਸਿੰਗ, ਸਾਰੇ ਹੀਲੇ ਹੈਗੇ ਆ, ਤੇ ਹੁਣ ਥੋੜੀ ਆਪਣੀ ਸਿੱਖ ਕਮਿਊਨਿਟੀ ਤੇ ਵੀ ਲੈ ਆਈਏ, ਕਿਉਂਕਿ ਜਿੱਥੇ ਬਾਹਰੋਂ ਖਤਰਾ ਹੈਗਾ, ਜਿੱਦਾਂ ਆਪਾਂ ਗੱਲ ਕਰ ਸਕਦੇ ਸੀ ਆ ਜੋ ਗਰੂਮਿੰਗ ਕੇਸਿਸ ਦਾ, ਪਰ ਸਾਨੂੰ ਇਹ ਵੀ ਪਤਾ ਵੀ ਸਭ ਤੋਂ ਜ਼ਿਆਦਾ ਸੈਕਸ਼ੂਅਲ ਅਬਿਊਜ਼ ਜਾਂ ਵਾਇਲੈਂਸ ਘਰ ਦੇ ਵਿੱਚ ਹੀ ਹੁੰਦੀ ਆ। ਇਹ ਸੱਚ ਆ ਕਿ ਝੂਠ ਆ? ਇਹ 100% ਆ ਕਿ ਜੇ ਤੁਸੀਂ ਸਾਡੇ ਜਿਹੜੇ 10 ਕੇਸ ਜਿਹੜੇ ਹੁਣ ਸਾਡੇ ਕਰੰਟ 10 ਕੇਸ ਚੱਲਦੇ ਆ, 7 ਹੈਗੇ ਆ ਜਿਹੜੇ ਕਿ ਇੰਟਰਨਲ ਅਬਿਊਜ਼। ਔਰ ਇਹਦੇ ਨਾਲ ਇਹ ਵੀ ਕਹਿ ਦਈਏ ਹੈ ਵੀ ਜਿਹੜੀਆਂ ਹੁਣ ਇੰਸਟੀਟਿਊਸ਼ਨਸ ਦੇ ਵਿੱਚ, ਸੰਸਥਾਵਾਂ ਦੇ ਵਿੱਚ ਵੀ, ਕਿਉਂਕਿ ਉਦੋਂ ਮੌਕਾ ਜ਼ਿਆਦਾ ਹੁੰਦਾ, ਕਿਉਂਕਿ ਪਬਲਿਕ ਆਉਂਦੀ ਆ, ਬੱਚੇ ਵੀ ਆਉਂਦੇ, ਹੋਰ ਵੀ ਆਉਂਦੇ, ਤਾਂ ਥੋੜਾ ਜਿਹਾ ਇੱਕ ਤੁਸੀਂ ਪਿੱਛੇ ਮੈਂ ਕੇਸ ਸੀ ਤੁਸੀਂ ਲਿਆ, ਮੈਂ ਕਿਹਾ ਸਾਊਥ ਹਾਲ ਦੇ ਵਿੱਚ ਸੀ ਕੋਈ ਸੇਵਾਦਾਰ, ਕਿਉਂਕਿ ਆਪਾਂ ਕੋਈ ਛਿਪਾਈ ਗੱਲ ਨਹੀਂ ਕਰ ਰਹੇ, ਉਹ ਪਬਲਿਕਲੀ ਬਾਹਰ ਆਈ ਸੀਗੀ, ਆਪਾਂ ਨਾਂ ਨਹੀਂ ਲੈਣਾ ਕਿਉਂਕਿ ਚਲੋ ਪਤਾ ਨਹੀਂ ਹੋ ਸਕਦਾ ਲੀਗਲ ਕੇਸ,
ਪਰ ਉਹਦੇ ਵਿੱਚੋਂ ਇੱਕ ਝਲਕੀ ਮਿਲਦੀ ਸੀ ਵੀ ਇਹ ਕਿਸ ਤਰ੍ਹਾਂ ਉਹ ਆਪਰੇਟ ਕਰਦੇ ਆ। ਹਾਂਜੀ, ਥੋੜਾ ਜਿਹਾ ਦੱਸੋ ਕਿ ਉਸ ਸ਼ਖਸ ਨੇ ਕੀ ਸਟ੍ਰੈਟਜੀ ਵਰਤੀ ਸੀ ਉਹ ਬੱਚੀਆਂ ਨੂੰ। ਵੈਸੇ ਤਾਂ ਬੱਚੀ ਨਹੀਂ ਸੀ, ਇਟ ਵਾਸ ਅ ਫੇਕ। ਫਰਸਟ ਆਫ ਆਲ ਇਟ ਵਾਸ ਅ ਸਹੀ ਬੱਚੀ। ਅੱਛਾ, ਉਹਨੇ ਗਾਂ ਦੱਸ ਦਿੱਤਾ, ਬੱਚੀ ਨੇ ਰਿਪੋਰਟ ਕੀਤਾ ਸੀ। ਬੱਚੀ ਨੇ ਆਪਣੇ ਮਾਂ-ਬਾਪ ਨੂੰ ਰਿਪੋਰਟ ਕਰਕੇ ਫਿਰ ਉਹਦੇ ਮੋਰੇ ਫੇਕ ਬਿਠਾਲ ਦਿੱਤਾ। ਠੀਕ ਹੈ ਨਾ, ਕਿ ਟੀਮ ਤੁਸੀਂ ਕਹਿ ਸਕਦੇ ਟਰੱਪ ਸੀ। ਹਾਂਜੀ, ਟੀਮ ਤਾਂ ਆਪਣੀ ਨਹੀਂ, ਸਟਿੰਗ ਆਪਰੇਸ਼ਨ ਟੀਮ ਤਾਂ ਆਪਣੀ ਸੀਗੀ, ਕੇਟ ਉਹਨਾਂ ਦੀ ਟੀਮ ਸੀਗੀ। ਤੇ ਉਹਦੇ ਵਿੱਚ ਵੀ ਅਸੀਂ ਹੁਣ ਸਾਨੂੰ ਵੀ ਵਰਕ ਵਿਦ ਅ ਲੋਟ ਆਫ ਟੀਮਸ ਅਰਾਊਂਡ ਦ ਕੰਟਰੀ, ਤੇ ਸਾਨੂੰ ਕਹਿੰਦੇ ਹੁੰਦੇ ਵੀ ਆ ਜਾਓ। ਅਸੀਂ ਕਿਹਾ ਵੀ ਤੁਸੀਂ ਇਨਫੋਰਮੇਸ਼ਨ ਭੇਜ ਦਿਆ ਕਰੋ, ਫੰਡ ਨਹੀਂ ਆ। ਇਹਦਾ ਮੈਨੂੰ ਉਦੋਂ ਫਿਰ ਪ੍ਰੋਬਲਮ ਪੈ ਗਈ ਕਿ ਜਦੋਂ ਮੈਨੂੰ ਫੋਟੋ ਆਈ ਭਾਈ ਦੀ। ਠੀਕ ਹੈ। ਤੇ ਅਸੀਂ ਬਰਮਿੰਗਮ ਸੀਗੇ, ਤੇ ਅਸੀਂ ਘਰ ਬੋਇਲਰ ਠੀਕ ਕਰਦੇ ਸੀਗੇ ਤੇ ਪੱਟਿਆ ਪਿਆ, ਤੇ ਅਸੀਂ ਕਿਹਾ ਵੀ ਇਹ ਤਾਂ ਆਪਣਾ ਸਰਦਾਰ ਆ, ਗੋਲ ਪੱਗ ਬੰਨੀ ਆ, ਇਹ ਗੋਰੇ ਜਾਣਗੇ ਉਹਨੂੰ ਫੜਨ, ਤੇ ਜੇ ਇਹਦੇ ਕਿਰਪਾਨ ਪਾਈ ਕੱਲ ਨੂੰ ਹੋਰ ਦਾ ਇਸ਼ੂ ਬਣ ਜਾਵੇ। ਅਸੀਂ ਫਿਰ ਸਾਰਾ ਕੁਝ ਡ੍ਰੌਪ ਕਰਕੇ ਅਸੀਂ ਉੱਥੇ ਵੈਂਬਲੀ ਗਏ ਆ, ਜਿੱਥੇ ਉਹਨੇ ਕੁੜੀ ਨੂੰ ਮਿਲਣਾ ਸੀ। ਤੇ ਗੁਰਦੁਆਰੇ ਦੇ ਵਿੱਚੋਂ ਬੈਠਾ ਪਿਕਚਰਾਂ ਭੇਜੀ ਜਾਂਦਾ ਸੀਗਾ ਵੀ ਮੈਂ ਇੱਥੇ ਆ, ਮੈਂ ਗੁਰਦੁਆਰੇ ਸੇਵਾ ਕਰਦਾ, ਮੈਂ ਆਹ ਕਰਦਾ, ਜੇ ਉਹ ਕਰਦਾ। ਤੇ ਉਹ ਜਦੋਂ ਉੱਥੇ ਨਹੀਂ ਮਿਲਿਆ, ਫਿਰ ਅਸੀਂ ਜਿਹੜਾ ਉਹਦਾ ਹੋਮ ਐਡਰੈਸ ਸੀਗਾ ਉੱਥੇ ਗਏ। ਉੱਥੇ ਫਿਰ 6 ਘੰਟੇ ਅਸੀਂ ਜਿੰਨਾ ਚਿਰ ਸਾਨੂੰ ਨਹੀਂ ਮਿਲਿਆ, ਫਿਰ ਕਿਤੇ ਕੁਦਰਤ ਵੱਲੋਂ ਸਾਡਾ ਕੰਟੈਕਟ ਹੋ ਗਿਆ। ਕਹਿੰਦਾ ਮੈਂ ਗੁਰਦੁਆਰੇ ਸੇਵਾ ਕਰਦਾ ਆ, ਤੇ ਕਿਹੜੇ ਗੁਰਦੁਆਰੇ? ਵੱਡੇ ਗੁਰਦੁਆਰੇ। ਫਿਰ ਅਸੀਂ ਇੱਕ ਸੇਵਾਦਾਰ ਭੇਜਿਆ ਅੰਦਰ, ਤੇ ਉਹਨੂੰ ਮੈਂ ਕਿਹਾ ਵੀ ਤੂੰ ਇਸ ਬੰਦੇ ਨੂੰ ਦੇਖ। ਉਹਨੇ ਦੇਖਿਆ ਤਾਂ ਉਹ ਕਹਿੰਦਾ ਵੀ ਆਹ ਹੀ ਲੱਗਦਾ ਭਾਈ। ਫਿਰ ਉਹਦੀ ਫੋਟੋ ਹੱਥ ਦੀ ਖਿੱਚੀ, ਉੱਥੇ ਹੱਥ ਥੋੜੇ ਉਹਦੇ ਟੈਟੂ ਜਿਹਾ ਸੀ ਬਾਇਆ ਹੋਇਆ। ਠੀਕ ਹੈ, ਉਹ ਤੋਂ ਪਛਾਣ ਹੋ ਗਈ। ਉੱਤੋਂ ਫਿਰ ਸਾਨੂੰ ਕਿ ਜਿੰਨੇ ਉਹਨੇ ਪਿਕਚਰਾਂ ਭੇਜੀਆਂ, ਵੀਡੀਓ ਭੇਜੀਆਂ ਕੁੜੀ ਦੇ, ਉਹ ਸਾਡੇ ਕੋਲ ਸੀਗੀਆਂ। ਫਿਰ ਜਦੋਂ ਆਇਆ ਤੇ ਅਸੀਂ ਇਹਨੂੰ ਫਿਰ ਪੁੱਛਿਆ। ਫਿਰ ਇਦਾਂ ਸੀ, ਇੱਕ ਚੀਜ਼ ਸੀਗੀ ਵੀ ਪਹਿਲੇ 5 ਮਿੰਟਾਂ ਵਿੱਚ ਹੀ ਮੰਨ ਗਿਆ ਵੀ ਆਪਣੀਆਂ ਕਰਤੂਤਾਂ। 3 ਬੱਚੀਆਂ ਦੇ ਨਾਲ ਗੱਲ ਕਰ ਰਿਹਾ ਸੀ। ਬਾਅਦ ਦੇ ਦੂਜੇ ਦਿਨ ਸਾਨੂੰ ਪਤਾ ਲੱਗਾ, ਇੱਕ ਹੋਰ ਟੀਮ ਨੇ ਸਾਨੂੰ ਦੱਸਿਆ ਵੀ ਅਸੀਂ ਵੀ ਇਹਨੂੰ ਰੇਡ ਕਰਨਾ ਸੀਗਾ, ਤੇ ਇਹ 3 ਬੱਚੀਆਂ ਦੇ ਨਾਲ ਹੋਰ ਕਰਦਾ। ਸੋ ਆਲ ਟੂਗੇਦਰ 6 ਬੱਚੀਆਂ। ਫੋਟੋਆਂ ਵੀ ਭੇਜਦਾ ਸੀ, ਫੋਟੋਆਂ ਆਪਣੇ ਸ਼ਾਵਰ ਦੇ ਵਿੱਚ ਜਾ ਕੇ, ਆਪਣੀਆਂ ਵੀਡੀਓ ਜਿੰਨੀਆਂ ਵੀ ਕਹਿ ਲਓ ਗੰਦੀਆਂ ਚੀਜ਼ਾਂ ਕਹਿ ਸਕਦਾ ਸੀ, ਸਾਰਾ ਕੁਝ ਹੀ ਕਿਹਾ। ਫਿਰ ਕਿਸੇ ਨੇ ਫੋਨ ਕਰ ਦਿੱਤਾ ਵੱਡੇ ਗੁਰਦੁਆਰੇ ਕਿ ਆਪਣਾ ਸਿੰਘ ਸੇਵਾਦਾਰ ਘੇਰਿਆ ਆ। ਉਹ 30-40 ਜਾਣੇ ਭੱਜੇ ਆਏ ਤੁਹਾਨੂੰ ਘੇਰਨ ਨੂੰ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਉੱਥੇ ਸੀ। ਉਹ ਫਿਰ ਜਦੋਂ ਸਾਨੂੰ ਦੇਖਿਆ, ਉਹ ਕਹਿੰਦੇ ਭਾਈ ਸਾਹਿਬ ਹੁਣੀ ਆ, ਤੇ ਵੀ ਕੀ? ਮੈਂ ਕਿਹਾ ਇਹਨੂੰ ਆਪ ਪੁੱਛ ਲਓ ਕੀ ਕੀਤਾ। ਸੋ ਉਹ ਤੁਸੀਂ ਬੱਚਿਆਂ ਨੂੰ ਕਦੇ ਬਲੇਮ ਦੇ ਸਕਦੇ ਜੇ ਬੱਚਾ ਗਰੂਮਡ ਹੋਇਆ ਹੁੰਦਾ? ਨੋ, ਕਿ ਜਿਹੜਾ ਗਰੂਮਿੰਗ ਪ੍ਰੋਸੈਸ ਹੈ ਉਹ ਤੁਹਾਨੂੰ ਪਤਾ ਨਹੀਂ ਲੱਗਦਾ when you've been groomed। ਮੋਤੀ ਆਪਾਂ ਇੱਥੇ ਪੋਜ਼ ਕਰ ਲਈ, ਕਿਸੇ ਕੋਲ ਕਾਲ ਹੈਗੀ ਆ ਤਾਂ ਮੁੜ ਕੇ ਆਪਾਂ ਇਹ ਕੇਸ ਦਾ ਰਿਜ਼ਲਟ ਦੇ ਬਾਰੇ ਵੀ ਆਪਾਂ ਗੱਲ ਕਰਦੇ। ਲਓ ਜੀ, ਆਪਾਂ ਕਾਲਰ ਨਾਲ ਜਾਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਜੀ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸਵਾਗਤ ਤੁਹਾਡਾ। ਤਾਂ ਤੁਸੀਂ ਲਾਈਵ ਆ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਡਿਸਕਸ਼ਨ ਤੇ? ਫਰਸਟ ਐਂਡ ਫੋਰਮੋਸਟ ਮੈਂ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਹਾਂ। ਤੁਸੀਂ ਬਹੁਤ ਵਧੀਆ ਸ਼ੋਅ ਲੈ ਕੇ ਆਏ ਆ, ਧੰਨਵਾਦ। ਤੇ ਉਸ ਤੌਰ ਤੇ ਕੰਗ੍ਰੈਚੁਲੇਸ਼ਨਸ ਟੂ ਯੂ ਗਾਇਜ਼ ਫॉर ਬ੍ਰਿੰਗਿੰਗ ਦਿਸ ਸ਼ੋਅ ਟੂ ਅਸ ਐਂਡ ਅ ਵੈਰੀ ਇੰਪੋਰਟੈਂਟ ਸਬਜੈਕਟ। ਤੇ ਦੂਸਰੀ ਗੱਲ ਇਹ ਆ ਕਿ ਇੱਕ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਆ ਵੀ ਬਾਹਰੋਂ ਜਿਹੜਾ ਖਤਰਾ ਆ ਉਹਦੇ ਬਾਰੇ ਤੁਸੀਂ ਗੱਲ ਕੀਤੀ, ਵਿਚ ਇਜ਼ ਆਲਸੋ ਇੰਪੋਰਟੈਂਟ। ਯੈਸ, ਪਰ ਮੈਂ ਉਸ ਗੱਲ ਤੇ ਕਹਿਣਾ ਚਾਹੁੰਦਾ ਜਿਹੜਾ ਅੰਦਰੋਂ ਖਤਰਾ ਆ ਜੀ, ਜਿਹੜਾ ਸਾਡੇ ਸਿੱਖ ਕਮਿਊਨਿਟੀ ਦੇ ਵਿੱਚੋਂ ਅੰਦਰੋਂ ਖਤਰਾ, ਅਸੀਂ ਉਹਦੇ ਵੱਲ ਧਿਆਨ ਦਿੰਦੇ ਜ਼ਿਆਦਾ ਜੀ, ਕਿਉਂਕਿ ਉਹ ਵੀ ਬਹੁਤ ਕੰਮ ਖਰਾਬ ਹੋ ਰਿਹਾ ਆ। ਤੇ ਇੰਟਰਨਲ ਗਰੂਮਿੰਗ ਵੀ ਬਹੁਤ ਡੇਂਜਰਸ ਆ, ਤੇ ਅਸੀਂ ਇਕੱਠੇ ਹੋ ਕੇ ਉਹਦੇ ਤੇ ਧਿਆਨ ਦੇਈਏ ਤਾਂ ਉਹਦਾ ਹੱਲ ਕੱਢੀਏ। ਹੁਣ I haven't given you guys what my name is or my location. I thank you guys for giving us the opportunity to keep that private. मैं ये कहा कहना चाहना क्योंकि मेरी local vicinity ਦੇ ਵਿੱਚ, without mentioning any names, there was a young lad who was found out to be in a relationship with a minor. ਉਹ ਗੱਲ ਬਾਹਰ ਆ ਗਈ, ਪਰ minor ਨੂੰ ਰਿਪੋਰਟ ਨਹੀਂ ਕੀਤਾ, ਉਹਦੀ ਗੱਲ ਦੀ ਰਿਪੋਰਟ ਕੀਤੀ, ਉਹ ਗੱਲ ਨੱਪ ਦਿੱਤੀ। ਠੀਕ ਹੈ, ਪਤਾ ਨਾ ਲੱਗ ਜਾਵੇ। ਜਿਹੜਾ ਪਰਪੇਟਰੇਟਰ ਸੀਗਾ ਉਹਦੇ ਨਾਲ ਦਿਆਂ ਨੇ ਉਹਨੂੰ ਵੀ ਬਚਾ ਲਿਆ, ਬਚਾ ਕੋਈ ਨਹੀਂ, ਤੇਰੀ ਤੂੰ ਅੱਗੇ ਨਹੀਂ ਕੀਤਾ, we will give you a chance, don't do it again,
ਜਿਹੜੀ ਕੁੜੀ ਵਾਲੇ ਤੇ ਉਹਨਾਂ ਨੂੰ ਕਹਿਤਾ ਕਿ ਤੁਸੀਂ ਨਾ ਪੁਲਿਸ ਕੋਲ ਜਾਓ ਜੇ ਤੁਹਾਡੀ ਕੁੜੀ ਦੀ ਵਿਆਹ ਹੋ ਗਈ ਤਾਂ ਉਹ ਵੀ ਡਰ ਗਏ, ਉਹਨਾਂ ਨੇ ਵੀ ਰਿਪੋਰਟ ਕੀਤਾ। ਪਰ ਜਿਹੜਾ ਪਰਪੈਟਰੇਟਰ ਹੈ ਉਹ ਤਾਂ ਸਾਡੇ ਅੱਗੋਂ ਪਿੱਛੋਂ ਸਾਨੂੰ ਦੱਸਦਾ ਆ, we are now there's 2 or 3 of us who are discreetly keeping an eye on him because ਮੇਰੇ ਖਿਆਲ ਦੇ ਨਾਲ ਜੇ ਤੁਸੀਂ ਐਗਰੀ ਕਰੋਗੇ ਜਿਹੜਾ ਬੰਦਾ ਏਦਾਂ ਦਾ ਕ੍ਰਾਈਮ ਕਰਕੇ ਹਜੇ ਵੀ ਕਰਦਾ ਆ ਉਹ ਦੂਸਰੀ ਵਾਰੀ ਕੀ ਕਰੂਗਾ। ਵੀਰ ਜੀ ਧੰਨਵਾਦ ਤੁਹਾਡਾ, ਇਹ ਬੜਾ ਔਖਾ ਟੌਪਿਕ ਹੈ, ਤੁਸੀਂ ਸ਼ੇਅਰ ਕੀਤਾ ਔਰ ਫਿਰ ਵੀ ਆਪਾਂ ਤੁਹਾਨੂੰ ਜੁੜੂਗੇ। ਮੈਂ ਮੋਹਨ, ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਨੇ 2 ਬਹੁਤ ਇੰਪੋਰਟੈਂਟ ਇਸ਼ੂ ਰੇਸ ਕੀਤੇ। ਇੱਕ ਤਾਂ ਇਹ ਆ ਵੀ ਕਈ ਵਾਰੀ ਸਾਡੀ ਕਮਿਊਨਿਟੀ ਦੇ ਵਿੱਚ ਨੈਟਵਰਕਸ ਦੇ ਵਿੱਚ ਅਸੀਂ ਵੀ ਕਲੋਜ਼ ਥਿੰਗਸ ਡਾਊਨ, ਵੀ ਸ਼ਟ ਡਾਊਨ, ਹੋ ਸਕਦਾ ਕਹੋਗੇ ਵੀ ਸਾਡੀ ਬੇਇੱਜ਼ਤੀ ਹੋ ਜਾਊਗੀ, ਪਰ ਜੇ ਆਪਾਂ ਨਾ ਨੱਪੀਏ ਉਹ ਜਿਹੜੇ ਫੜੇ ਜਾਂਦੇ ਆ ਕੀ ਉਹ ਹਟ ਜਾਓਗੇ, ਕਿਉਂਕਿ ਵੀ ਮਾਫੀ ਮੰਗਣ ਲੱਗ ਪੈਂਦੇ ਜੀ। ਮੈਂ ਜਿੱਦਾਂ ਤੁਸੀਂ ਕੇਸ ਦੀ ਗਲਤੀ ਹੋ ਗਈ, ਕੇਸ ਵੀ ਇਹ ਕਹਿੰਦਾ ਸੀ ਮਾਫੀ ਮੰਗ ਲਓ, ਮੈਂ ਨਹੀਂ ਫੇਰ ਕਰਦਾ, ਤੁਸੀਂ ਫਿਰ ਇਦਾਂ, ਕਿਉਂਕਿ ਸਾਡੇ ਕਈ ਵਾਰੀ ਕਮਿਊਨਿਟੀ ਚ ਇਦਾਂ ਹੁੰਦਾ ਵੀ ਆਪਾਂ ਚੁੱਪ ਚਾਪ ਇਹਨੂੰ ਫੈਸਲਾ ਕਰ ਲਈਏ। ਦੇਖੋ ਇਹ ਜਦੋਂ ਤੁਸੀਂ ਆਪਾਂ ਕੇਸ ਜਾਵਾਂਗੇ ਪੁਲਿਸ ਤੇ ਜਾਵਾਂਗੇ, it becomes a deterrent for other people not to do it। ਜਦੋਂ ਆਪਾਂ ਨੂੰ ਪਤਾ ਆ ਕਿ ਸਾਡਾ ਸੇਫਟੀ ਨੈਟ ਹੈਗਾ ਕਿ ਜੇ ਕਮਿਊਨਿਟੀ ਚੋਂ ਕਿਸੇ ਨੇ ਜਾਣਾ ਨਹੀਂਗਾ ਤਾਂ ਉਹ ਗਾਂ ਚੀਜ਼ ਵਧਣੀ ਆ। ਪਰ ਸਿੱਖੀ ਦੀ ਜੇ ਕਹਿੰਦੇ ਬੇਇੱਜ਼ਤੀ ਹੁੰਦੀ ਹੈ ਵੀ ਸਰਦਾਰੀ ਦੀ ਬੇਇੱਜ਼ਤੀ ਹੁੰਦੀ, ਪੱਗਾਂ ਦਾੜੀਆਂ ਦੀ, ਸਿੱਖੀ ਦੀ ਬੇਇੱਜ਼ਤੀ ਨਹੀਂ ਹੁੰਦੀ। ਮੈਂ ਕਹਿੰਦਾ ਵੀ ਜਿਹੜਾ ਸਿੱਖ ਇਹ ਸਾਹਮਣੇ ਗੱਲ ਲਿਆਉਂਦਾ, ਮਹਾਰਾਜ ਕਹਿੰਦੇ ਸ਼ੁਭ ਕਰਮਨ ਤੇ ਕਬਹੂ ਨਾ ਡਰੋ। ਕਦੀ ਵੀ ਜਿਹੜਾ ਸ਼ੁਭ ਕਰਮਨ, ਹੁਣ ਆਪਾਂ ਜੇ ਖਾਲਸੇ ਦੀ ਜਿਹੜੀ ਐਥਿਕਸ ਆ, ਖਾਲਸਾ ਕੱਲਾ ਸਿੱਖ ਲਈ ਨਹੀਂ ਕਿ ਖਾਲਸਾ ਫॉर द ਵਰਲਡ, ਜੇ ਅਕਾਲ ਪੁਰਖ ਦੀ ਫੌਜ ਆ ਤੇ ਫਿਰ ਆਪਾਂ ਨੂੰ ਸਾਰਿਆਂ ਦੀ ਪ੍ਰੋਟੈਕਸ਼ਨ ਹੈ ਨਾ। ਮੋਹਨ ਸਿੰਘ ਜੀ, ਆਪਾਂ ਪ੍ਰੋਟੈਕਟ ਕਰਦੇ ਆਂ ਦੇ ਪਰਿਵਾਰਾਂ ਨੂੰ, ਆਪਣੀ ਕਮਿਊਨਿਟੀ ਨੂੰ, ਸੋ ਆਪਾਂ ਬੇਇੱਜ਼ਤੀ ਕਿੱਥੇ ਮੰਨਦੇ ਇਹਨੂੰ? ਬੇਇੱਜ਼ਤੀ ਥੋੜਾ ਹੁੰਦੀ ਨਹੀਂ, ਇਹ ਪਰਪੈਟਰੇਟਰ ਸਾਡਾ ਤੁਰਿਆ ਕਰਦਾ, ਇਹ ਕੰਮ ਕਰ ਰਿਹਾ ਆ। ਇਹ ਜਿਨ੍ਹਾਂ ਦੇ ਵਿੱਚ ਕੋਈ ਗਿਲਟ ਹੈ ਉਹ ਹੀ ਆਪਣੀ ਬੇਇੱਜ਼ਤੀ ਮੰਨਦੇ ਆ, ਕਿਉਂਕਿ ਇਹ ਤੇ ਐਕਚੁਅਲੀ ਜਦੋਂ ਆਪਾਂ ਆਪਣੀ ਕਮਿਊਨਿਟੀ ਦੇ ਵਿੱਚੋਂ ਕੋਈ ਬੈਡ ਐਪਲ ਕੱਢਣਾ, ਇਟ ਮੇਕਸ ਦ ਕਮਿਊਨਿਟੀ ਮੋਰ ਸੇਫਰ, ਹੈ ਨਾ। ਤੇ ਜੇ ਉਹਨੂੰ ਆਪਾਂ ਉਹ ਕਮਿਊਨਿਟੀ ਵਿੱਚ ਵਿਚਰਨ ਦੇ ਦਈਏ, ਹੋਰ ਵੀ ਡੈਮੇਜ ਉਹ ਕਰ ਸਕਦਾ। ਇੱਕ ਰਿਸਰਚ ਆਈ ਸੀ, ਇੱਕ ਪਰਪੈਟਰੇਟਰ ਕੈਨ ਅਬਿਊਜ਼ ਐਨੀਵੇਅਰ ਫਰਮ 1 to 30 children। Oh my God. Right? So you're allowing that person to say, you let him loose, slap on the hand, ਤੇ ਤੂੰ ਜਾ ਕੇ ਕਰ। ਤੇ ਮੈਂ ਇਸ ਚੀਜ਼ ਦੇ ਨਾਲ ਕਈਆਂ ਨੂੰ ਗੁੱਸਾ ਵੀ ਲੱਗੂ, ਪਰ ਮੈਂ ਦੇਖਿਆ ਵੀ ਮੈਂ ਕਹਿੰਦੇ ਜਥਾਬੰਦੀਆਂ ਜਿਹੜੀਆਂ ਉਹ ਜੇ ਉਹਨਾਂ ਦੀ ਜਥਾਬੰਦੀ ਵਿੱਚ ਹੁੰਦਾ ਉੱਥੇ ਨੱਪ ਲੈਂਦੇ, ਜੇ ਦੂਜੀ ਜਥਾਬੰਦੀ ਉੱਥੇ ਨੱਪ ਲੈਣਾ, ਵੀ ਸਾਡੀ ਇੱਕ ਤਾਂ ਸਾਡੀ ਜਥਾਬੰਦੀ ਦਾ ਨਾਂ ਖਰਾਬ ਹੋਵੇ। ਐਂਡ ਮੈਨੂੰ ਚੇਤਾ ਹਾਲੈਂਡ ਤੋਂ ਕੇਸ ਆਇਆ ਸੀ, 3 ਗੋਰੀਆਂ ਸੀ, ਸਿੱਖਣੀਆਂ ਬਣੀਆਂ ਆਈਆਂ ਸੀਗੀਆਂ, ਤੇ ਮੈਨੂੰ ਬਹੁਤ ਸ਼ਰਮ ਦੇ ਨਾਲ ਕਹਿਣਾ ਪੈਂਦਾ ਕਿ ਉਹਨਾਂ ਨੇ ਕਿਹਾ ਸੀ ਵੀ 5 ਦੇ ਕੋਲੋਂ ਜਾ ਕੇ, 5 ਪਿਆਰਿਆਂ ਦੇ ਕੋਲੋਂ ਜਾ ਕੇ ਸਾਨੂੰ ਨਿਆਂ ਮਿਲੂਗਾ, ਤੇ ਉਹ ਵੀ ਹਾਈਡ ਹੋ ਗਈ ਗੱਲ। ਇਸੇ ਜਦੋਂ 5 ਪਿਆਰਿਆਂ ਦਾ ਨਾਮ ਲੈਂਦੇ ਨਾ, ਇਹ ਬਹੁਤ ਗਲਤ ਹੈ, ਬਿਕਾਜ਼ 5 ਪਿਆਰਿਆਂ ਦਾ ਇਹਦੇ ਚ ਕੋਈ ਹਿੱਸਾ ਹੈ ਨਹੀਂ। ਇਹ ਲੋ ਦੀ ਗੱਲ ਆ ਜਾਂਦੀ, ਲੋ ਇੱਥੇ ਜੋ ਲੋ ਆ ਕਹਿੰਦਾ ਉਹਦੇ ਮੁਤਾਬਕ ਅਸੀਂ ਚੱਲਣਾ। ਮੈਂ ਇਹਦੇ ਬਾਰੇ ਜ਼ਰੂਰ ਮੈਂ ਗੱਲ ਕਰਨੀ ਚਾਹੁੰਦਾ, ਕਰਕੇ ਅਸੀਂ ਸੋ ਫਾਰ ਕਾਨੂੰਨ ਦੀ ਗੱਲ ਨਹੀਂ ਕੀਤੀ। ਅਕਸਰ ਇਹ ਜਿਹੜਾ ਸੈਕਸ਼ੂਅਲ ਗਰੂਮਿੰਗ ਇੱਕ ਬਹੁਤ ਜ਼ਬਰਦਸਤ ਕ੍ਰਿਮੀਨਲ ਅਫੈਂਸ ਹੈਗੀ ਆ, ਤਾਂ ਸਿਰਫ ਗਰੂਮਿੰਗ ਨਹੀਂ ਹੈਗਾ ਇੱਥੇ, ਸੈਕਸ਼ੂਅਲ ਅਬਿਊਜ਼, ਸੈਕਸ਼ੂਅਲ ਐਕਸਪਲੋਇਟੇਸ਼ਨ, ਤਾਂ ਟ੍ਰੈਫਿਕਿੰਗ ਵੀ ਵਿੱਚ 2003 ਸੈਕਸ਼ੂਅਲ ਅਫੈਂਸਿਸ ਐਕਟ ਦੇ ਵਿੱਚ ਆ, ਬੜੇ ਸਖਤ 20 ਸਾਲ ਤੱਕ ਸਜ਼ਾ ਹੈਗੀ ਆ। ਨਾਲੇ ਭਾਜੀ ਜਿਹੜੇ ਨੇ ਜਦੋਂ ਆਪਾਂ ਟ੍ਰੈਫਿਕਿੰਗ ਦੀ ਗੱਲ ਕਰਦੇ ਪੰਜਾਬੀ ਵਿੱਚ, ਇੱਕ ਤੁਹਾਡੇ ਮਨ ਦੇ ਚ ਬੜਿਆ ਵੀ ਇੱਕ ਦੇਸ਼ ਤੋਂ ਦੂਜੇ ਦੇਸ਼ ਤਾਈਂ ਲੈ ਕੇ ਜਾਣਾ, ਨਹੀਂ, ਇੱਕ ਟਾਊਨ ਤੋਂ ਦੂਜੇ, ਹੈ ਨਾ, ਟ੍ਰੈਫਿਕਿੰਗ ਦੀ ਇੱਕ ਟਾਊਨ, ਤੁਸੀਂ ਜਿੱਦਾਂ ਆਪਾਂ ਕਹਿ ਲਓ ਹੈਂਡਸਵਰਥ 'ਚ ਬੈਠੇ ਆ, ਤੁਸੀਂ ਉਹਨਾਂ ਨੂੰ ਉਧਰ ਸੋਲੀਹੋਲ ਲੈ ਜਾਓ, ਇਹ ਵੀ ਟ੍ਰੈਫਿਕਿੰਗ ਆ। ਜਿਹੜੇ ਨਾ ਗੁਰਨਾਮ ਸਿੰਘ ਨੇ ਗੱਲ ਕੀਤੀ ਹੈ, ਮੈਕਸਿਮਮ ਪ੍ਰਿਜ਼ਨ ਸੈਂਟੈਂਸ ਜਿਹੜੀ ਆ, ਉਹ ਬੱਚੇ ਜਿਹੜੇ 13 ਤੋਂ ਲੱਗ ਕੇ 16 ਤੋਂ 18 ਤੋਂ, ਉਹਨਾਂ ਨੂੰ ਕੀ ਅਜੇ ਸੈਕਸ਼ੂਅਲੀ ਜਾਂ ਗਰੂਮਿੰਗ ਜਾਂ ਸੈਕਸ਼ੂਅਲੀ, it all depends on the level of abuse and what they've suffered. So there's no standard. No, I mean, what about a 13-year-old? I mean, that's a the sentence in ਜਦੋਂ ਆਪਾਂ ਨਾ 2004 ਤੋਂ ਇਹ ਪੇਪਰ ਦੇ ਚ ਆਉਣ ਲੱਗਾ ਆ, 2004 ਦੀ ਸੈਂਟੈਂਸ, 6 ਦੀ ਸੈਂਟੈਂਸ, 8 ਦੀ ਸੈਂਟੈਂਸ। ਹੁਣ ਤੁਸੀਂ ਇਦਾਂ ਦੇਖੋ, ਜਦੋਂ ਸਭ ਤੋਂ
ਇੱਦਾਂ ਸ਼ੌਕਿੰਗ ਸੀ ਜਦੋਂ ਆਕਸਫੋਰਡ ਦੇ ਮੈਂ 올ਡ ਬੇਲੀ ਸੀਗਾ ਜਦੋਂ ਉਹਨਾਂ ਨੇ ਸੁਣਾਇਆ ਤੇ ਉਹ 18 20 ਸਾਲ ਸਾਰਿਆਂ ਨੂੰ ਮਿਲੀਆਂ ਸੀਗੀਆਂ ਹੌਲੀ ਹੌਲੀ ਦ ਸੈਂਟੈਂਸਿੰਗ ਇਜ਼ ਗੈਟਿੰਗ ਮਚ ਸਟਰੋਂਗਰ ਆ ਜਿਹੜਾ ਅਜਮੇਰ ਧਾਰੀਵਾਲ ਆ ਇਜ਼ ਗੋਟ ਲਾਈਫ ਸੈਂਟੈਂਸ ਸੋ ਜਿੱਦਾਂ ਜਿੱਦਾਂ ਗਾਂ ਆਉਂਦੀ ਆ the law stipulates that it's children under the age of 16, yes? yes But what if the person says, I didn't know that the child was under 16. I thought the child that's was... a normal They can excuse make that excuses, you hear that in Perpetrators court make all the excuses time. You all hear the that all the time, time. It's To a cover fact themselves. that ਜੇ 16 ਤੋਂ 18 ਸਾਲ ਦੇ ਵਿੱਚ ਵੀ ਹੈਗੀ ਆ ਪ੍ਰੋਵੀਜ਼ਨ ਤੇ 18 ਤੋਂ 23 ਸਾਲ ਤੱਕ ਜੇ ਬੰਦੇ ਨੂੰ ਮੈਂਟਲੀ ਕੋਈ ਡਾਇਗਨੋਜ਼ ਹੈਗੀ ਆ then it's protected till 23. ਸੋ ਜਿੱਦਾਂ ਆਪਾਂ ਗੱਲ ਕਰਦੇ ਆ ਇਹ ਇਸ਼ੂ ਕਾਫੀ ਗੰਭੀਰ ਆ ਸਮਾਜ ਦੇ ਵਿੱਚ ਵੀ ਆ ਪਰ ਸਾਡੀ ਕਮਿਊਨਿਟੀ ਮੈਂ ਥਿੰਕ ਜੋ ਸਾਡੇ ਵੀਰ ਨੇ ਫੋਨ ਕੀਤਾ ਸੀਗਾ ਹਾਂਜੀ ਕਿਉਂਕਿ ਉਹ ਕਹਿ ਰਿਹਾ ਵੀ ਆਪਾਂ ਨੂੰ ਇੰਟਰਨਲ ਦੇਖਣਾ ਪਊਗਾ ਤੇ ਪਿੱਛੇ ਇੱਕ ਸਿੱਖ ਔਮਨਸ ਆਰਗੇਨਾਈਜੇਸ਼ਨ ਆਪਾਂ ਨਾਂ ਨਹੀਂ ਲੈਣਾ ਉਹ ਆਪ ਜਾਣਦੇ ਆ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਿਹੜਾ ਕਾਫੀ ਸੀ ਵੀ ਗੁਰਦੁਆਰਾ is not safe places for women and children. Do you think that was a fair comment by them or it was overblown? No, I think personally, I think it all starts at home level. I can understand maybe some point of it that a lot of people that have been caught, especially by the SAS in Canada, America here, are people who are in gurdwaras with prominent roles, like somebody's a trustee or somebody's in the committee or whatever. But if we look at abuse within inside a gurdwara, you literally can, there's one Gyani that we put away in New Zealand. In 2018, we won a case in Toronto. The guy was a president. He was abusing his own daughter. But the abuse never happened in the gurdwara. It happened at home. So it's the big number. It all starts at home. ਤੇ ਭੈਣ ਜੀ ਇੱਕ ਜਿਹੜਾ ਪੈਟਰਨ ਆ ਹਨਾ ਜਦੋਂ ਕੋਈ ਬੱਚੀ ਅਬਿਊਜ਼ਡ ਹੋ ਜਾਂਦੀ ਆ 6-7 ਸਾਲ ਤੇ ਫੇਰ ਉਹ ਬੋਲ ਨਹੀਂ ਸਕਦੀ ਇੱਕ ਤਾਂ ਪਰਪਟਰੇਟਰ ਉਹਦਾ ਗਲ ਘੁੱਟਦਾ ਵੀ ਤੂੰ ਬੋਲ ਨਹੀਂ ਸਕਦੀ ਇੱਕ ਜਦੋਂ ਮਾਪਾ ਗਲ ਘੁੱਟਦਾ ਵੀ ਤੂੰ ਹੁਣ ਇੱਥੇ ਪਾਣੀ ਪਾ ਦੇ ਜਦੋਂ ਬੱਚਾ 13-14 ਸਾਲ ਦਾ ਹੁੰਦਾ it can't hide its feelings and then you know what unconsciously it wants to hurt you guys because you stopped it from talking and then it goes then that person is very vulnerable to be picked up by anyone. So if we assume that the abuse has not been detected and there's a child who has been systematically abused for months, maybe even years, maybe. I know that in the Rotherham case, some of those girls, they were like slaves. They were like for years. Well, they thought they were in love with the perpetrators. But what happened? I mean, again, what happens to their body? What happens to their mind? What happens into their lives that the parents might need to, be aware of? Well, you look bodily, They separate the... Yeah. They start to harm their own body, I've seen girls. From their mind to body, they separate. Yeah, I worked with a girl who was kept in a car for 2 weeks. She weed there, she done everything there, ate there, and then cigarette la ke na ode back te it had over 150 cigarette marks. ਉਹਨੇ ਉਹਦੇ ਪਿੱਛੇ ਹੁਣ ਉਹਨੂੰ ਨਾ to hide it she has put 2 wings like I'm free now I'm what's the name so ਨਿਆਣਿਆਂ ਦਾ ਜਿਹੜੀ self harming behavior ਬਾਕੀ ਉਹ ਕੀਤਾ I worked with a girl in ਤੁਸੀਂ ਸ਼ਾਇਦ ਉਹ ਕੇਸ ਜਾਣਦੇ ਹੋਗੇ ਲੂਟਨ ਦੇ ਵਿੱਚ ਸੀਗਾ ਕੇਸ 2012 ਵਿੱਚ ਉਸ ਭਾਈ ਨੇ ਨਾਈਫ ਲੈ ਕੇ ਅੰਦਰ ਉਹਦੇ ਪੱਟ ਤੇ ਆਪਣਾ ਨਾਂ ਲਿਖ ਦਿੱਤਾ ਸੀ ਕਿ ਹੁਣ ਤੁਹਾਨੂੰ ਕਿਸੇ ਨੇ ਨਹੀਂ ਲੈਣਾ ਉਹਦੀ ਉੱਥੋਂ ਆਪਾਂ ਨੂੰ ਫਿਰ ਮੁੜ ਕੇ ਉਹ ਪਲਾਸਟਿਕ ਸਰਜਰੀ ਕਰਾਉਣੀ ਪਈ ਸਾਰਾ ਕੁਝ but the mental trauma that somebody goes ਆ ਜਿਹੜਾ ਇੱਕ ਸੀਗਾ ਕੇਸ ਜਿਹੜਾ 올ਡ ਬੇਲੀ ਵਿੱਚ ਨਾ 11 ਬੰਦਿਆਂ ਨੇ ਕੁੜੀ ਦੇ ਉੱਤੇ ਤੇਲ ਸੱਟ ਕੇ ਤੇ ਮੈਚ ਲਾਉਣ ਲੱਗੇ ਸੀ ਕੁੜੀ ਨੇ ਕੱਪੜੇ ਉਤਾਰੇ ਫੇਰ ਉਹਦੀ ਪਿੰਨ ਕੱਢ ਕੇ ਉਹਦਾ M ਬਣਾ ਕੇ ਕਿ ਉਹ ਪਰਪਟਰੇਟਰ ਮੁਹੰਮਦ ਕਰਾਸ ਸੀ ਉਹਦਾ ਨਾਮ ਐਮ ਬਣਾ ਕੇ ਉਹਨੂੰ ਗਰਮ ਕਰਕੇ ਤੇ ਉਹਨੂੰ ਬ੍ਰਾਂਡ ਕੀਤਾ ਵੀ ਤੂੰ ਜਿੱਦਾਂ ਜਾਨਵਰ ਨੂੰ ਨਹੀਂ ਕਰੀਦਾ ਹੁੰਦਾ ਯੂ ਆਰ ਆ ਪ੍ਰੋਪਰਟੀ ਤੇ ਫਿਰ ਜੇ ਤੂੰ ਇੱਧਰ ਉੱਧਰ ਹਿਲ some girls this is crazy stuff some girls said they carried on with the perpetrator because they thought they were saving their family
I mean, you're telling all these stories. Where's the police? The police knows about it. Police So what they do ਮੈਂ ਤਾਂ about it? ਹੁਣ ਉਹਨਾਂ ਨੇ ਵੀ ਤਾਂ ਕੋਰਟ ਦੇ ਵਿੱਚ ਹੀ ਮੈਂ ਵੀ ਤਾਂ ਕੋਰਟ ਦੇ ਵਿੱਚ ਹੀ ਸੁਣੀਆਂ ਹਨਾ। ਹੁਣ ਮੇਰਾ ਇੱਕ ਗੁੱਡ ਫਰੈਂਡ ਸੀਗਾ ਐਂਡਰੂ ਨੋਫਕ, ਉਹ ਸੀਗਾ ਆਪਣੇ ਟਾਈਮਸ ਦਾ ਰਾਈਟਰ, ਤੇ ਜਿੰਨੇ ਵੀ ਨਾਰਥ ਦੇ, ਉਹ ਲੀਡਸ ਤੋਂ ਸੀਗਾ, ਜਿੰਨੇ ਵੀ ਨਾਰਥ ਦੇ ਕੇਸ ਸੀ ਜਦੋਂ ਉਹਨੇ ਇਨਵੈਸਟੀਗੇਟ ਕਰਨ ਜਾਣੇ ਮੈਂ ਵੀ ਨਾਲ ਚੱਲ ਜਾਣਾ। ਸੋ ਆਮ ਹੀਅਰਿੰਗ ਦਿਸ ਫਰਸਟ ਹੈਂਡ ਫਰਮ ਵਿਕਟਮਸ। ਤੁਸੀਂ ਮੇਰੇ ਖਿਆਲ ਪਾਨੋਰਾਮਾ ਡਾਕੂਮੈਂਟਰੀ ਵੀ was it You did, Panorama? yeah. You did we documentary did on it? The first documentary. ਉਦੋਂ ਵੀ ਇਦਾਂ ਵੀ ਪੋਲੀਟੀਕਲ ਕਰੈਕਟਨੈਸ ਨਾ ਕਰਕੇ ਕੈਮਰੇਮੈਨ ਜਿੰਨੇ ਸੀਗੇ ਸਾਰੇ ਪੈਰਾਰਾਮਾ ਟੀਮ ਸੀਗੀ, ਤੇ ਪੈਰਾਰਾਮ ਵਾਲੀ ਫਿਰ ਇੰਨਾ ਪ੍ਰੈਸ਼ਰ ਉਸ ਤੇ ਪੈ ਗਿਆ ਕਿ ਇਹ ਰਿਲੀਜ਼ ਨਹੀਂ ਹੋਣੀ, ਫਿਰ ਕਹਿੰਦੇ ਰੇਡੀਓ ਸ਼ੋਅ ਬਣਾ ਲੈਂਦੇ ਆਹ ਬਣਾ ਲੈਂਦੇ ਆ। ਫਿਰ ਉਦੋਂ ਆਪਣੀ ਇੱਕ ਬੱਚੀ ਸੀਗੀ BBC ਦੇ ਵਿੱਚ ਕੰਮ ਕਰਦੀ ਹਾਇਰ ਅਪ, ਉਹਨੇ ਆਪਣੀ ਜ਼ਿੰਮੇਵਾਰੀ ਦੇ ਨਾਲ ਉਹ ਪ੍ਰੋਗਰਾਮ ਫਿਰ ਪੁਸ਼ ਥਰੂ ਕੀਤਾ, ਐਂਡ ਉਹਦੇ ਨਾਲ ਫਿਰ ਲੋਕਾਂ ਦੀਆਂ ਜਿਹੜੀਆਂ ਜ਼ਿਆਦੀਆਂ ਅੱਖਾਂ ਖੁੱਲੀਆਂ ਉਸ ਪ੍ਰੋਗਰਾਮ ਦੇ ਨਾਲ। ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਫੋਨ ਕਰਕੇ ਤੇ ਆਪਣੇ ਵਿਚਾਰ ਦਿਓ। ਠੀਕ ਆ, ਔਖਾ ਟੌਪਿਕ ਆ, ਸਾਡੇ ਪਹਿਲੇ ਵੀ ਇਹਨੇ ਫੋਨ ਕੀਤਾ ਸੀ, ਉਹ ਕਹਿੰਦੇ ਧੰਨਵਾਦ, ਅਸੀਂ ਉਹਨਾਂ ਦਾ ਨਾਂ ਨਹੀਂ, ਅਸੀਂ ਕੋਈ ਨਾਂ ਨਹੀਂ ਤੁਹਾਡਾ ਲੈਣਾ। ਤੇ ਜੇ ਤੁਸੀਂ, ਕਿਉਂਕਿ ਜਿਹੜਾ ਇਹ ਐਲੀਗੇਸ਼ਨ ਜਿੱਦਾਂ ਮੈਂ ਕੱਲ ਕੀਤੀ ਸੀਗੀ ਵੀ ਇੱਕ ਸਿੱਖ ਵਿਮਨਸ ਆਰਗੇਨਾਈਜੇਸ਼ਨ ਨੇ ਕਿਹਾ ਸੀ ਵੀ ਕੋਈ ਵੀ ਗੁਰਦੁਆਰਾ ਸੇਫ ਨਹੀਂ ਹੈਗਾ, ਉਹਨਾਂ ਨੇ ਇਹ ਕਿਹਾ ਸੀ ਬੱਚੀਆਂ ਵਾਸਤੇ, ਤਾਂ ਕੀ ਤੁਸੀਂ ਸੋਚਦੇ ਆ ਵੀ ਉਹਨਾਂ ਨੇ ਸਹੀ ਕਿਹਾ ਜਾਂ ਗਲਤ ਕਿਹਾ? ਕਿਉਂਕਿ ਬਹੁਤੇ ਸਿੱਖ, ਜਿੱਦਾਂ ਸਿੱਖ ਕਾਉਂਸਲ UK ਹੋਰਨਾਂ ਨੇ ਵੀ ਇਤਰਾਜ਼ ਕੀਤਾ ਵੀ ਤੁਸੀਂ ਸਾਨੂੰ ਸਾਰੇ ਸਿੱਖਾਂ ਨੂੰ ਸਾਰੇ ਗੁਰਦੁਆਰੇ ਇਦਾਂ ਕਿ ਰੱਸੇ ਇਹ ਜਿੰਨਾ ਹੁਣ ਅਸੀਂ ਫਰਾਈਡੇ ਅਸੀਂ ਕੇਸ ਜਿੱਤਿਆ ਆਪਣੇ ਟੋਰਾਂਟੋ ਵਿੱਚ, ਉਹ ਸ਼ੁਰੂ ਤੋਂ ਘਰ ਦੇ ਵਿੱਚ ਹੀ ਹੋਇਆ। ਚਾਚਾ ਆਪਣੀ ਨੀਸ ਨੂੰ 9 ਸਾਲ ਤੋਂ ਅਬਿਊਜ਼ ਕਰਦਾ ਸੀ, ਸ਼ੁਰੂ ਤੋਂ ਘਰ ਦੇ ਵਿੱਚ ਹੋਇਆ ਹੈ ਨਾ। ਸੋ ਕਮਿਊਨਿਟੀ ਲੈਵਲ ਦੇ ਜਾ ਕੇ ਪਰ ਜਿੰਨਾ ਅਬਿਊਜ਼ ਹੋਇਆ ਉਹਦਾ ਉੱਥੇ ਹੋਇਆ। ਪਰ ਮੋਹਨ ਸਿੰਘ ਜੀ, ਜਿੱਦਾਂ ਕਿਉਂਕਿ ਮੈਂ ਇਸ ਇਸ਼ੂ ਨੂੰ ਮੈਂ ਕਾਫੀ ਫੋਲੋ ਕਰਦਾ ਹਾਂ, ਮੈਂ ਇਹਦੇ ਬਾਰੇ ਲਿਖਿਆ ਵੀ ਆ। ਰੋਮਨ ਕੈਥੋਲਿਕ ਚਰਚ ਆ, ਕਿੰਨਾ ਵੱਡਾ ਚਰਚ ਆ, ਕਿੰਨੇ ਸਕੈਂਡਲਸ ਹੋਈਆਂ, ਇਨਫੈਕਟ ਟੂ ਦ ਪੁਆਇੰਟ ਵੇਅਰ ਇਟਸ ਆਲਮੋਸਟ collapsing. We're seeing the CBI. Aj, ठीक है, it wasn't about children, but you find there's sexual abuse taking place within offices, within work. It's like it's almost, what's going on? I mean, 27% increase in the NHS. Yeah. There was a couple of days ago, 2-3 ਦਿਨ ਦੀ ਰਿਪੋਰਟ ਆਈ ਆ। ਸੋ ਜਿਹੜੀਆਂ ਜੇ ਉੱਦਾਂ ਨਾ ਤੁਸੀਂ ਬਲੈਂਕਟ ਸਟੇਟਮੈਂਟ ਦੇ ਦਿਓ ਕਿ ਗੁਰਦੁਆਰਿਆਂ ਵਿੱਚ, ਮੈਂ ਪਰਸਨਲੀ ਦੇਖੋ ਗੁਰਦੁਆਰਿਆਂ ਵਿੱਚ ਇਕੱਲੇ UK ਦੇ ਵਿੱਚ ਨਹੀਂ, ਵਰਲਡ ਵਾਈਡ ਹੀ ਅਸੀਂ ਪ੍ਰੋਗਰਾਮ ਕਰ ਆਂਦੇ ਆ, ਤੇ ਜਿੱਥੇ ਵੀ ਜਾਈਦਾ ਅਸੀਂ ਸਟੇਜ ਜਦੋਂ ਮਰਜ਼ੀ ਲੈ ਲਈਦੀ ਆ। I have not, I can count on my fingers ਵੀ around the world ਵੀ ਗੁਰਦੁਆਰੇ ਵਿੱਚ ਕੋਈ ਅਬਿਊਜ਼ ਹੋਇਆ ਹੋਵੇ, ਹੈ ਨਾ। ਜਿੱਦਾਂ ਇੱਕ ਆਪਣਾ ਸੀਗਾ ਨਿਊਜ਼ੀਲੈਂਡ ਵਾਲਾ, ਉਹਨੇ ਕੁੜੀ ਨੂੰ ਲੌਕ ਕਰਕੇ ਤੇ ਰੂਮ ਦੇ ਵਿੱਚ, ਤੇ ਇਦਾਂ ਦੇ ਕੇਸ ਬਹੁਤ ਰੇਅਰ ਆ, ਪਰ ਆਪਣੇ ਬੰਦੇ ਜਿਹੜੇ ਇਨ ਪ੍ਰੋਮਿਨੈਂਟ ਪੋਜੀਸ਼ਨਸ ਆਰ ਡੂਇੰਗ ਇਟ। ਜੇ ਹੁਣ ਆਪਾਂ ਜਿਹੜਾ ਮੇਨ ਕੇਸ ਨਵੰਬਰ ਦੇ ਵਿੱਚ, ਆਈ ਨੋ ਦਿਸ ਇਜ਼ ਪ੍ਰੋਬਬਲੀ ਇਟਸ ਸਟਿਲ ਗਰੂਮਿੰਗ, ਬਿਕਾਜ਼ ਦੈਟ ਵਨ ਪਰਸਨ ਗਰੂਮਡ 300 ਫੈਮਿਲੀਜ਼ ਇਨ ਦ UK। oh my God. ਰਾਈਟ, ਸਾਡੀ ਕਮਿਊਨਿਟੀ ਆਪਣੇ ਤੋਂ I can't say Baba because he's no Baba, but he went by the name of Baba. But are you talking about the guy systematic ਦੇ ਵਿੱਚ ਜਿਹਨੂੰ ਭਜਾਇਆ ਸੀ? ਹਾਂਜੀ, ਜਿਹਨੂੰ ਭਜਾਇਆ ਸੀਗਾ ਨਾ। yeah. So 300 ਪਰਿਵਾਰ ਨੂੰ ਗਰੂਮ ਕੀਤਾ, ਜਿਹੜੇ ਉਹਦੇ ਪੈਸੇ, ਕੱਪੜੇ, ਲੀੜਾ, he was living like a king. But why do women support these type of people anyway still? You know, it said that ਇਹ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਇਹ ਇੱਕ ਨਵਾਂ ਇਹ ਇੱਕ ਨਾ ਭਾਵੇਂ ਤੁਸੀਂ ਤੇ 3 ਵੀਕ ਕਰ ਲਓ, ਜਿਹੜਾ ਆਮ ਸਾਡੇ ਗੁਰਦੁਆਰੇ ਹੈ ਨਾ, ਅਨਫੋਰਚੂਨੇਟਲੀ ਮੈਂ ਮਾਫੀ ਮੰਗ ਕੇ ਇਹ ਕਹਿ ਰਿਹਾ ਗੱਲ, ਸਾਡੇ ਗੁਰਦੁਆਰੇ ਜਿਹੜੇ ਆ ਇਹ ਹੈਗੇ ਕਮਰਸ਼ੀਅਲਾਈਜ਼ਡ ਹੋ ਗਏ ਆ, ਗਿਆਨ ਦਾ ਕੇਂਦਰ ਨਹੀਂ ਰਿਹਾ, ਅਸੀਂ ਪ੍ਰੋਗਰਾਮਾਂ ਦਾ ਕੇਂਦਰ ਬਣਾ ਲਿਆ। ਵਿਆਹ ਸ਼ਾਦੀ ਹੋ ਜਾਵੇ, ਤੁਸੀਂ ਆਪਣੇ ਪ੍ਰੋਗਰਾਮ ਕਰੋ, ਖਾ ਪੀ ਕੇ ਅਸੀਂ ਘਰਾਂ ਨੂੰ ਚੱਲ ਜਾਂਦੇ, ਨੌਲੇਜ ਨਹੀਂ ਇੰਪਾਰਟ ਹੁੰਦੀ। ਜਦੋਂ ਕੋਈ ਬੰਦਾ ਇਮੋਸ਼ਨਲੀ ਸਟ੍ਰੈਸਡ ਆ ਜਾਂ ਲਾਈਫ ਦੇ ਚ ਉਹਨੂੰ ਆਨਸਰ ਚਾਹੀਦੇ ਆ, ਆਵਰ ਗਿਆਨੀਜ਼ ਆਰ ਨਾਟ ਕੁਆਲੀਫਾਈਡ ਟੂ ਗਿਵ them answers. So ਸਾਡੇ ਗੁਰਦੁਆਰੇ ਬਣਾਏ ਸੀ ਗੋਸ਼ਟੀਆਂ ਲਈ, that's right, ਐਕਸਚੇਂਜ ਲਈ, so they go to then specialized people who ਉਹਨਾਂ ਦੇ ਮੋਰੇ ਏਜੰਟ ਰੱਖੇ ਹੁੰਦੇ ਆ। ਸਾਡੇ ਬਾਬੇ ਨੇ ਕੈਂਸਰ ਕਿਉਂ ਕਰ ਦਿੱਤਾ, ਸਾਡਾ ਬਾਬਾ ਸਿੱਧਾ ਡਾਇਰੈਕਟ ਗੁਰੂ ਨਾਨਕ ਦੇ ਨਾਲ ਗੱਲ ਕਰਦਾ, ਸਾਡਾ ਬਾਬਾ ਇਹ it's like a cult then. It's a cult, yeah. So ਇਹ ਬਹੁਤ ਇੰਪੋਰਟੈਂਟ ਆ, ਕਿਉਂਕਿ you know I'll tell you the most shocking thing in this case. When I was talking to the woman in the video, right, she said
it was like Guru Nanak touching me. Oh my Oh, God. God. That was his rationalization. That's ਸੋ ਦਰਸ਼ਕੋ ਇਹ ਜਿਹੜਾ ਇਸ਼ੂ, ਕਿਉਂਕਿ ਅਸੀਂ ਜਿੱਥੇ ਕਮਿਊਨਿਟੀ ਦੇ ਵਿੱਚ ਦੂਜੀਆਂ ਕਮਿਊਨਿਟੀਆਂ 'ਚ ਇਹ ਸੈਕਸ਼ੂਅਲ ਅਬਿਊਜ਼ ਜਾਂ ਗਰੂਮਿੰਗ ਪਰਿਵਾਰਾਂ ਦੇ ਵਿੱਚ ਵੀ ਹੁੰਦਾ, ਫੈਮਲੀਆਂ ਦੇ ਵਿੱਚ, ਮੋਸਟ ਅਬਿਊਜ਼ ਟੇਕਸ ਪਲੇਸ ਵਿਦਿਨ ਫੈਮਲੀਜ਼, ਵੀ ਨੋ ਦੈਟ। ਤੇ ਇੱਥੇ ਹੁਣ ਇੱਕ ਹੋਰ ਡਾਇਮੈਂਸ਼ਨ ਹੈਗਾ ਜਿਹੜੇ ਕਿ ਇੰਸਟੀਟਿਊਸ਼ਨਾਂ ਦੇ ਵਿੱਚ, ਇੰਸਟੀਟਿਊਸ਼ਨਲ ਅਬਿਊਜ਼ ਨੂੰ ਕਹਿ ਸਕਦੇ ਆ। ਤੇ ਜਿਵੇਂ ਆਪਾਂ ਗੱਲ ਕੀਤੀ ਆ, ਕੋਈ ਐਵੀਡੈਂਸ ਹੈ ਨਹੀਂ ਵੀ ਇਹ ਰੈਂਪੈਂਟ ਹੈਗਾ, ਐਂਡੈਮਿਕ ਆ, ਪਰ ਇਹ ਜ਼ਰੂਰੀ ਆ ਜੇ ਤੁਸੀਂ ਨੱਪਦੇ ਵੀ ਜਿਹੜੇ ਅਬਿਊਜ਼ਰਸ ਆ, then they can float, they can move around into different places. Yeah. ਹਾਂਜੀ, you're bang on, Camps and things you're like that. 100%। ਜਿਹੜਾ ਲੰਡਨ ਕੇਸ ਹੋਇਆ ਸੀ ਸਾਊਥਹੋਲ ਦਾ, ਜਦੋਂ ਵੀਡੀਓ ਆਈ ਆ, ਸਟ੍ਰੇਟ ਅਵੇ ਦ ਮੇਨ ਗੁਰਦੁਆਰੇ ਦੀ ਕਮੇਟੀ ਜਿਹੜੀ ਸਾਡੇ ਨਾਲ ਡਾਇਲੌਗ ਦੇ ਚ ਆ ਗਈ ਸੀ, ਤੇ 1-2 ਦਿਨ ਦੇ ਚ ਉਹਨਾਂ ਨੇ ਸਾਰੇ ਸੱਦ ਕੇ ਉਹਨਾਂ ਨੇ ਹੁਣ ਇੱਥੇ ਤਾਈਂ ਵੀ ਕੀਤਾ ਵੀ ਜਿਹੜੀ ਚੈਕਿੰਗ ਆ ਨਾ, ਜੇ ਤੁਸੀਂ ਘੰਟਾ ਵੀ ਉੱਥੇ ਸੇਵਾ ਕਰਨੀ, 2 ਘੰਟੇ ਵੀ ਸੇਵਾ ਕਰਨੀ, not everybody can walk in and do ਸੇਵਾ, you all have to be checked. So from that one video, we've learned something That's a good for thing. protection. Yeah. Absolutely, yeah. ਹੈ ਨਾ। ਮੈਂ ਤਾਂ ਕਹਿੰਦਾ ਵੀ ਬੱਚਿਆਂ ਨੂੰ ਜਾਣਾ ਚਾਹੀਦਾ ਗੁਰਦੁਆਰੇ, ਬਟ ਇਦਾਂ ਨਾ ਕਈ ਹੁਣ ਸਾਡੇ ਪੇਰੈਂਟਸ ਵੀ ਰੋਂਗ ਆ, ਉਹ ਸਮਝਦੇ ਜਿੱਦਾਂ ਪਲੇ ਗਰੁੱਪ ਨਹੀਂ ਗਾ ਵੀ ਛੱਡ ਜਾਓ ਤਾਂ ਅਸੀਂ ਸ਼ਾਪਿੰਗ ਕਰੀਏ ਤੇ ਮੁੜ ਕੇ ਚੁੱਕ ਲਵਾਂਗੇ। ਨਾਲੇ ਗੁਰਦੁਆਰੇ 'ਚ ਸੇਫਗਾਰਡਿੰਗ ਬੱਚਿਆਂ ਦਾ ਜ਼ਰੂਰ ਕਰਨਾ ਚਾਹੀਦਾ, ਜਿਹੜਾ 100% ਲਾਇਸੈਂਸ ਲੈਣਾ ਚਾਹੀਦਾ। ਹਾਂਜੀ, ਤੇ ਆਪਾਂ ਕਿਉਂਕਿ ਹੁਣ ਸਾਡਾ ਇੱਕ ਹੋਰ ਆਪਾਂ ਇੱਕ ਲਾਸਟ ਕਾਲ ਲੈ ਲਈਏ, ਸਾਡੇ ਠੀਕ ਕੋਲ ਹੈ। 2-4 ਮਿੰਟ ਰਹਿ ਗਏ, ਫਿਰ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਇਹ ਤੇ ਜ਼ਿਆਦਾ ਜੋ ਲਾਉਂਗੇ। ਹਾਂਜੀ, ਅਗਲੇ ਕਾਲਰ ਵੱਲ ਜਾਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ ਕਰਨਾਲ ਸਿੰਘ ਜੀ, ਟਵਾਲ ਸਾਹਿਬ, ਜੀ ਜੀ ਆਇਆਂ ਨੂੰ, ਜੀ ਆਇਆਂ ਨੂੰ। ਤੁਹਾਨੂੰ ਬਹੁਤ ਗੁਰਦਿਆਲ ਸਿੰਘ ਟਵਾਲ ਬੋਲਦਾ। ਧੰਨਵਾਦ ਜੀ, ਹਾਂਜੀ। ਤੁਸੀਂ ਤਾਂ ਹਮੇਸ਼ਾ ਹੀ ਸਾਡੇ ਨਾਲ ਜੁੜੇ ਰਹਿੰਦੇ ਹੋ। ਹਾਂਜੀ ਟਵਾਲ ਸਾਹਿਬ, ਇਸ ਇਸ਼ੂ ਤੇ ਇਹ ਦੇਖੋ, ਇਹ ਕਾਫੀ ਇੱਥੇ ਸਰਕਲ ਸੋਸ਼ਲ ਮੀਡੀਆ ਤੇ ਚੱਲਿਆ ਸੀ, ਜਿੱਥੇ ਕੁਝ ਇੱਕ ਆਰਗੇਨਾਈਜੇਸ਼ਨ ਨੇ ਲਿਖਿਆ ਸੀ ਬਈ ਗੁਰਦੁਆਰੇ ਵੀ ਸੇਫ ਨੇ। ਇਹ ਟੋਟਲੀ ਅਨਐਕਸੈਪਟੇਬਲ ਆ। ਕਿਸੇ ਦੇ ਆਪਣੇ ਮਨ ਦੀ ਹੋਊ ਜਾਂ ਕਿਸੇ ਦਾ ਪਰਸਨਲ ਹੋਊ ਕਰਕੇ ਆਪਾਂ ਸਾਰਿਆਂ ਤੇ ਬਲੇਮ ਕਰ ਦਿੰਦੇ ਹਾਂ ਗੱਲ ਦਾ। ਗੁਰਦੁਆਰੇ ਸਾਹਿਬ ਕਿਤੇ ਜੇ ਕੋਈ ਗਲਤ ਹੁੰਦਾ ਹੋਗਾ ਤਾਂ ਉਹਨਾਂ ਨੂੰ ਇਹ ਨਾ ਲੈਣਾ ਚਾਹੀਦਾ, ਦੱਸਣਾ ਚਾਹੀਦਾ। ਗੁਰਦੁਆਰਾ ਕੌਂਸਲਾਂ ਹੈਗੀਆਂ, ਗੁਰੂ ਘਰ ਹੈਗੇ, ਪ੍ਰਬੰਧਕ ਹੈਗੇ, ਸਿਆਣੇ ਹੈਗੇ, ਉਹਨਾਂ ਕੋਲ ਪਹੁੰਚ ਕੇ ਉਸ ਗੁਰਦੁਆਰਾ ਸਾਹਿਬ ਤੇ ਪਹੁੰਚ ਕੀਤੀ ਜਾ ਸਕਦੀ ਹੈ ਕਿ ਐਵੇਂ ਸਾਰਿਆਂ ਨੂੰ ਨਾ ਇੱਥੇ ਥਾਂ ਤੇ ਤਣ ਦੇਣਾ, ਉਹ ਮਾੜੀ ਗੱਲ ਆ। ਬਿਲਕੁਲ। ਮੈਂ ਇੱਕ ਐਗਜ਼ਾਮਪਲ ਦੇ ਕੇ ਖਤਮ ਕਰ ਦਾਂਗਾ, ਮੈਨੂੰ ਤੁਹਾਡਾ ਸਮਾਂ ਘੱਟ ਆ। ਥੋੜਾ ਚਿਰ ਪਹਿਲਾਂ ਮੇਰਾ ਖਿਆਲ 2004 ਦੇ ਵਿੱਚ ਇੱਕ ਇੱਥੇ ਬੇਇੱਜ਼ਤੀ ਡਰਾਮਾ ਚੱਲਣ ਲੱਗਾ ਸੀ, ਤਾਂ ਉਹਨੂੰ ਬੰਦ ਕਰਿਆ ਸੀ। ਉੱਥੇ ਵੀ ਜਿਹੜੇ ਲੇਖਕ ਸੀ ਉਹਨਾਂ ਦਾ ਇੱਕ ਪਰਿਵਾਰਕ ਇਹ ਚੱਕਰ ਸੀਗਾ, ਤਾਂ ਉਹ ਲਿਆ ਕੇ ਲਿਖ ਕੇ ਸਿੱਧ ਆਪਣੀ ਇੱਕ ਕੌਨਸੈਂਸ ਨੂੰ ਸਿੱਧਾ ਕਰਨਾ ਚਾਹੁੰਦੇ ਵੀ ਅਸੀਂ ਜੋ ਸਾਡੇ ਪਰਿਵਾਰ ਹੋ ਰਿਹਾ ਠੀਕ ਹੋ ਰਿਹਾ, ਪਰ ਉਹ ਸਿੱਖਾਂ ਦੇ ਮੜ ਰਹੇ ਸੀ ਗੁਰਦੁਆਰਿਆਂ ਦੇ ਵਿੱਚ। ਸੋ ਸਿਮਿਲਰਿਟੀ ਇਹ ਚੀਜ਼ ਹੈਗੀ, ਸਾਨੂੰ ਇਹ ਤੋਂ ਅਵੇਅਰ ਹੋਣਾ ਚਾਹੀਦਾ। ਬਾਕੀ ਜਿਹੜੇ ਸਰਦਾਰ ਮੋਹਨ ਸਿੰਘ ਹੁਣਾਂ ਨੇ ਗੱਲ ਇੱਕ ਕਹੀ ਹੈ, ਇੱਕ ਬਾਬੇ ਦੇ ਜੋ ਬਾਬੇ ਦੀਆਂ ਜੇਬਾਂ ਫੁੱਕ ਦੇ ਟੇਪ ਲਾਪੇ, ਠੀਕ ਹੈ, ਤਾਂ ਬੀਬੀ ਕਹਿ ਰਹੀ ਸੀ ਉਹ ਬਾਬੇ ਨੇ ਮੈਨੂੰ ਉਹ ਤੋਂ ਬੱਚਾ ਪੈਦਾ ਹੋ ਗਿਆ, ਏਦਾਂ ਫੋਨਾਂ ਤੇ ਗੱਲਾਂ ਕਰਦੇ, ਬਹੁਤ ਕੁਛ ਹੈਗਾ। ਇਹ ਜਿਹੜੇ ਇਦਾਂ ਦੇ ਕਰਕੇ ਉਹਨਾਂ ਤੋਂ ਬਚਣਾ ਚਾਹੀਦਾ। ਪਰ ਮੈਂ ਬੇਨਤੀ ਕਰਾਂ, ਅਗਰ ਜੇ ਇਦਾਂ ਦੇ ਲੋਕ ਸੁਣਦੇ ਆ ਨਾ, ਜਿਹੜੇ ਬਲੇਮ ਕਰਦੇ, ਉਹਨਾਂ ਨੂੰ ਸਾਹਮਣੇ ਕੌਨਫੀਡੈਂਸ਼ਲੀ ਕਿਸੇ ਨਾਲ ਤਰੀਕੇ ਨਾਲ ਗੱਲ ਕਰ ਸਕਦੇ, ਤੁਹਾਡੇ ਨਾਲ ਗੱਲ ਕਰ ਲੈਣ, ਹੋਰ ਬਜ਼ੁਰਗਾਂ ਨਾਲ ਕਰ ਲੈਣ ਵੀ ਐ ਗੁਰੂ ਘਰ ਦੇ ਇੱਥੇ ਗਲਤ ਹੋ ਰਿਹਾ, ਉੱਥੇ ਆਪਾਂ ਰਲ ਕੇ ਗੱਲ ਕਰ ਸਕਦੇ, ਪਰ ਸਾਰਿਆਂ ਨੇ ਕੋਲ ਉੱਥੇ ਨਹੀਂ ਵੜਨਾ ਚਾਹੀਦਾ ਜੀ। ਪਟਵਾਲ ਸਾਹਿਬ ਸਮਾਂ ਧੰਨਵਾਦ। ਆਪਾਂ ਨਾ ਅਗਲੇ ਹਫਤੇ ਇਹ ਇਸ਼ੂ ਨੂੰ ਫੇਰ ਡਿਸਕਸ ਕਰਨਾ, ਤਾਂ ਤੁਹਾਨੂੰ ਸ਼ਾਇਦ ਆਪਾਂ ਤੁਹਾਨੂੰ ਲਿਆਉਂਗੇ ਸ਼ੋਅ ਤੇ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੋ ਸਾਡੇ ਕੋਲ ਸਿਰਫ 2 ਮਿੰਟ ਰਹਿ ਗਏ ਆ, ਤਾਂ ਜਿੱਦਾਂ ਮੈਂ ਗੱਲ ਕੀਤੀ ਆਪਾਂ ਹੋਰ ਕਾਲਸ ਨਹੀਂ ਲੈਣੀਆਂ ਹੁਣ, ਤੇ ਅਗਲੇ ਐਤਵਾਰ ਮੋਹਨ ਸਿੰਘ ਆਉਣਗੇ, ਆਪਾਂ ਹੋਰ ਵੀ ਸ਼ਾਇਦ ਕੋਈ ਨਾ ਕੋਈ ਸਿੱਖ ਕੌਂਸਲ ਦਾ ਵੀ ਕੋਈ ਨਾ ਕੋਈ ਨੁਮਾਇੰਦਾ ਲਿਆਉਂਗੇ, ਤੇ ਆਪਾਂ ਗੁਰਦੁਆਰੇ ਤੇ ਫੋਕਸ ਕਰਨੀ ਹੈ। ਤਾਂ ਜਿਹੜੇ ਡੇਰੇ ਆ, ਖਾਸ ਕਰ ਜਿਹੜੇ ਕਲਟਸ ਹੈਗੇ ਆ, ਮੋਹਨ ਸਿੰਘ ਜੀ ਕਰਕੇ ਬਿਲਕੁਲ ਗੱਲ ਸਪਸ਼ਟ ਆ। ਹੁਣ ਤੁਸੀਂ ਟੋਰਾਂਟੋ ਦੀ ਗੱਲ ਕਰਦੇ ਆ, ਮੈਨੂੰ ਪਤਾ ਉੱਥੇ ਜਿਹੜਾ ਵੱਡਾ ਗੁਰਦੁਆਰਾ, ਉੱਥੇ ਉਹਨੇ ਬਹੁਤ ਵਧੀਆ ਉੱਥੇ ਬਣਾਇਆ, ਕਿਉਂਕਿ ਸਾਨੂੰ ਉਹਨਾਂ ਗੱਲਬਾਤ ਚੱਲਦੀ ਹੁੰਦੀ ਆ। ਪਰ ਕਾਨੂੰਨ ਵੀ ਕਹਿੰਦਾ ਜੇ ਤੁਸੀਂ ਨਾ ਕਰੋਗੇ ਸੇਫਗਾਰਡਿੰਗ, ਗੁਰਦੁਆਰੇ ਬੰਦ ਵੀ ਹੋ ਸਕਦੇ, ਸੱਚ ਕਿ ਨਹੀਂ ਹੋ ਸਕਦਾ। ਕਰਕੇ ਜਿਹੜਾ ਨਵਾਂ ਕਾਨੂੰਨ ਹੈ, ਇਫ ਤੁਹਾਡੇ ਸਾਹਮਣੇ ਜਾਂ ਤੁਹਾਨੂੰ ਕੋਈ ਚੀਜ਼ ਪਤਾ ਆ ਤੇ ਤੁਸੀਂ ਉਹਨੂੰ ਰਿਪੋਰਟ ਨਹੀਂ ਕਰਦੇ, ਯੂ ਆਰ ਲਾਇਬਲ ਐਸ ਵੈਲ। ਆਪਾਂ ਕਿਹਾ ਸੀ ਕ੍ਰਿਮੀਨਲੀ ਆ ਜਿਹੜੇ ਨਵਾਂ ਆਫੈਂਸ ਆ ਹੁਣ, ਜਿਹੜੇ ਸਾਡੇ ਕਮੇਟੀਆਂ ਵਾਲੇ ਜਾਂ ਪ੍ਰਧਾਨ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਦੇ ਵਿਲ ਬੀ ਕ੍ਰਿਮੀਨਲੀ ਲਾਇਬਲ ਅੰਡਰ ਦਿਸ ਨਿਊ ਰੈਗੂਲੇਸ਼ਨ। ਸੋ ਅੱਜ ਦਾ ਪ੍ਰੋਗਰਾਮ ਸਾਡਾ ਹੁਣ ਸਮਾਂ ਹੈ ਨਹੀਂ। ਮੋਹਨ ਸਿੰਘ ਜੀ, ਜੇ ਤੁਸੀਂ ਲਾਸਟ 30 ਸੈਕਿੰਡਸ ਦੇ ਵਿੱਚ ਕੋਈ ਕੰਕਲੂਡਿੰਗ ਕਮੈਂਟਸ
ਤਾਂ ਅਗਲੇ ਪ੍ਰੋਗਰਾਮ ਦੇ ਬਾਰੇ ਥੋੜਾ ਜਿਹਾ ਜੇ ਦੱਸਣਾ ਤਾਂ ਮੈਂ ਤੇ ਇਹੀ ਕਹੂੰਗਾ ਕਿ ਵਕਤ ਵਿਚਾਰੇ ਸੋ ਬੰਦਾ ਹੋਏ, ਸਮੇਂ ਨੂੰ ਵਿਚਾਰੋ। ਇਹ ਸਮਾਂ ਜਿਹੜਾ ਹੈਗਾ ਇਹਦਾ ਇਸ ਸਬਜੈਕਟ ਦੇ ਉੱਤੇ ਮੈਂ ਹਰ ਮਾਪੇ ਨੂੰ ਕਹਿੰਦਾ ਆਪਣੇ ਆਪ ਨੂੰ ਆਰਮ ਯੋਰਸੈਲਫ ਵਿਦ ਨੌਲੇਜ। ਇਹਦਾ ਜਿਹੜਾ ਸਾਰਾ ਨੌਲੇਜ ਇਕੱਠਾ ਕਰੋ ਤੇ ਤੁਹਾਡਾ ਬੱਚਾ ਸੇਫ ਹੋ ਸਕਦਾ। ਤੇ ਅਗਲੀ ਵੀਕ ਨੂੰ ਆਪਾਂ ਹੋਰ ਵੀ ਕੇਸ ਸਟੱਡੀਜ਼ ਲਿਆਵਾਂਗੇ, ਤੁਸੀਂ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਕਿ ਜੇ ਕੁਝ ਆਪਣੇ ਬਾਹਰ ਹੋ ਰਿਹਾ ਆ। ਜੀ ਹਾਂਜੀ ਮੰਜੀ, ਐਨੀ ਫਾਈਨਲ ਥਾਟਸ? ਨਹੀਂ, ਮੈਂ ਧੰਨਵਾਦ ਕਰਨਾ ਚਾਹੁੰਦੀ ਮੋਹਨ ਸਿੰਘ ਦਾ, ਜਿਹੜਾ ਅੱਗੇ ਇਦਾਂ ਦੇ ਵਿਚਾਰ ਕਰਨੇ ਬਹੁਤ ਔਖੇ ਆ ਆਪਣੀ ਸਿੱਖ ਮੀਡੀਆ ਤੇ, ਪਰ ਸਾਨੂੰ ਇਦਾਂ ਦੇ ਵਿਚਾਰ ਕਰਨੇ ਪੈਣੇ ਹੋਰ। ਤਾਂ ਇਹ ਆਪਣੀ ਪਰਿਵਾਰਾਂ ਵਾਸਤੇ, ਆਪਣੀ ਸੇਫਟੀ ਵਾਸਤੇ ਕਰ ਰਹੇ ਹਾਂ ਆਪਾਂ। ਬਿਲਕੁਲ ਮਨਜੀਤ, ਮੈਨੂੰ ਚੇਤਾ ਆ ਇਹ ਇਸ਼ੂ ਨਵਾਂ ਨਹੀਂ ਹੈਗਾ। ਜਦੋਂ ਅਸੀਂ 9 ਸਾਲ ਪਹਿਲਾਂ ਦੂਜੀ ਚੈਨਲ ਤੇ ਇਹ ਵਨ ਸ਼ੋ ਸ਼ੁਰੂ ਕੀਤਾ ਸੀ ਤਾਂ ਪਹਿਲਾ ਟੌਪਿਕ ਹੀ ਇਹ ਸੀਗਾ। ਉਦੋਂ ਭਾਈ ਜਗਰਾਜ ਸਿੰਘ ਹੋਣੀ ਹੋਰ ਵੀ ਸੀਗੇ, ਉਹ ਤਾਂ ਸਾਡੇ ਨਾਲ ਹੈ ਹੀ ਨਹੀਂ। ਤੇ ਇਹ ਟੌਪਿਕ ਇਸ ਤੱਕ ਗੋ ਗਏ। ਕਈ ਵਾਰੀ ਅਸੀਂ ਸੋਚਦੇ ਨਾ ਵੀ ਅੱਖਾਂ ਮੀਟ ਕੇ ਤਾਂ ਚਲ ਜਾਊਗਾ, ਨਹੀਂ, ਇਹ ਜ਼ਮਾਨਾ ਹੋ ਰਿਹਾ। ਜੇ ਅਸੀਂ ਨਾ ਨੱਪਿਆ ਤੇ ਇਹ ਸਾਡੇ ਅਦਾਰੇ ਵੀ ਬੰਦ ਹੋ ਸਕਦੇ ਆ। ਤੇ ਸੋ ਆਲ ਰਾਊਂਡ ਵੀ ਹੈਵ ਟੂ ਗੈਟ ਆਰ ਹਾਊਸ ਇਨ ਆਰਡਰ। ਸੋ ਅਗਲੇ ਹਫਤੇ ਅਸੀਂ ਜਿਹੜੇ ਪਖੰਡੀ ਬਾਬੇ ਜਾਂ ਜਿਹੜੇ ਡੇਰੇ ਜਾਂ ਜਿਹੜੇ ਕਲਟਸ ਹੈਗੇ ਆ, ਆਪਾਂ ਮਨਜੀਤ ਸਾਰਿਆਂ ਨੂੰ ਨਹੀਂ ਕਹਿ ਸਕਦੇ, ਪਰ ਜਿੱਥੇ ਹੁੰਦਾ ਆ ਉੱਥੇ ਤਾਂ ਆਪਾਂ ਨੂੰ ਕਹਿਣਾ ਚਾਹੀਦਾ। ਸੋ ਆਪਾਂ ਇੱਥੇ ਫੋਕਸ ਕਰੂੰਗੇ ਤੇ ਆਪਾਂ ਹੋਰ ਵੀ ਗੈਸਟ ਨਾਲ ਲਿਆਉਂਗੇ ਤਾਂ ਕਾਜ਼ ਵੀ ਲਾਉਂਗੇ। ਸੋ ਅੱਜ ਦੇ ਪ੍ਰੋਗਰਾਮ ਦੀ ਇੱਥੇ ਸਮਾਪਤੀ ਆ। ਮੋਹਨ ਸਿੰਘ ਜੀ, ਧੰਨਵਾਦ ਤੁਹਾਡਾ ਭਰਾ, ਤੁਹਾਡਾ ਤੁਸੀਂ ਬਹੁਤ ਇੱਕ ਯੋਧੇ ਆ ਮੈਂ ਤਾਂ ਕਹਿੰਦਾ, ਤਾਂ ਸਾਨੂੰ ਵੀ ਇਨਸਪਾਇਰ ਕਰਦੇ ਆ। ਸੋ ਚੈਨਲ ਦਾ PVC ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ, ਇੱਕ ਪਲੇਟਫਾਰਮ ਦਿੱਤਾ। ਸੋ ਇੱਥੇ ਹੀ ਸਮਾਪਤੀ ਆ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।